ਅੱਜ ਦਾ ਜਿਹੜਾ ਮੈਂ ਪ੍ਰਸੰਗ ਤੁਹਾਡੇ ਚਰਨਾਂ 'ਚ ਬਿਣੇ ਕਰਨਾ ਸ਼ਹੀਦਾਂ ਨੂੰ ਸਮਰਪਿਤ ਕਰਨ ਲੱਗਾ ਤੇ ਸ਼ੁਰੂ 'ਚ ਇੱਕ ਬੇਨਤੀ ਕਰਨਾ, ਜੇ ਤੁਸੀਂ ਇਸ ਪ੍ਰਸੰਗ ਨੂੰ ਬੜੇ ਧਿਆਨ ਨਾਲ ਅਖੀਰ ਤੱਕ ਸੁਣ ਲਿਆ, ਅੱਜ ਤੋਂ ਬਾਅਦ ਫਿਰ ਗੁਰਦੁਆਰੇ 'ਚ ਜਾ ਕੇ ਫਜ਼ੂਲ ਦੀਆਂ ਗੱਲਾਂ ਤੇ ਫਜ਼ੂਲ ਦੀਆਂ ਹਰਕਤਾਂ ਉਸੇ ਵੇਲੇ ਬੰਦ ਹੋ ਜਾਣਗੀਆਂ। ਬਸ ਸੁਣਨਾ ਪਊਗਾ, ਇਹ ਗੁਰਦੁਆਰੇ ਤੁਹਾਨੂੰ ਐਵੇਂ ਨਹੀਂ ਮਿਲੇ। ਏਦਾਂ ਕਹਿ ਲਓ ਕਿ ਜਿਹੜਾ ਪ੍ਰਸੰਗ ਮੈਂ ਤੁਹਾਡੇ ਚਰਨਾਂ 'ਚ ਬਿਣੇ ਕਰਨਾ, ਜੇ ਇਹ ਇਤਿਹਾਸ ਨਾ ਹੁੰਦਾ, ਸ਼ਾਇਦ ਤੁਹਾਡੇ ਪਿੰਡ ਦਾ ਸਮਾਗਮ ਵੀ ਨਾ ਹੁੰਦਾ। ਪਿੰਡਾਂ 'ਚ ਸਮਾਗਮ ਹੁੰਦੇ ਆ ਤੇ ਐਸੇ ਇਤਿਹਾਸ ਕਰਕੇ ਹੁੰਦੇ ਆ। ਗੁਰਦੁਆਰਿਆਂ 'ਚ ਟਰੈਕਟਰ ਟਰਾਲੀਆਂ ਲੈ ਕੇ ਜਾਂਦੇ ਹੋ, ਬੱਸਾਂ ਭਰ ਕੇ ਲੈ ਕੇ ਜਾਂਦੇ ਹੋ, ਗੱਡੀਆਂ ਤੇ ਜਾਂਦੇ ਹੋ, ਮੋਟਰਸਾਈਕਲਾਂ ਤੇ ਜਾਂਦੇ ਹੋ, ਜਾ ਕੇ ਅਰਦਾਸ ਬੇਨਤੀ ਕਰਦੇ ਜੇ, ਸਰੋਵਰਾਂ 'ਚ ਇਸ਼ਨਾਨ ਕਰਦੇ ਹੋ, ਲੰਗਰਾਂ 'ਚ ਬਹਿ ਕੇ ਲੰਗਰ ਪ੍ਰਸ਼ਾਦਾ ਛਕਦੇ ਹੋ। ਜੇ ਆ ਇਤਿਹਾਸ ਨਾ ਹੁੰਦਾ ਤੇ ਇਹ ਕੁਝ ਵੀ ਨਹੀਂ ਸੀ ਸਾਡੇ ਕੋਲ ਹੋਣਾ। ਉਹ ਇਤਿਹਾਸ ਕੀ ਆ, ਬਸ ਮੋਟੇ ਮੋਟੇ ਪੁਆਇੰਟ ਕਹਿਣੇ, ਮੈਂ ਬਰੀਕੀ 'ਚ ਨਹੀਂ ਜਾਣਾ ਕਿਉਂਕਿ ਸਮਾਂ ਇਹਨੂੰ ਬਹੁਤ ਚਾਹੀਦਾ ਵਾ। ਬਸ ਮੋਟੇ ਮੋਟੇ ਪੁਆਇੰਟ ਕਹਿ ਕੇ ਮੈਂ ਇਹਦਾ ਰਿਜ਼ਲਟ ਵੀ ਤੁਹਾਡੇ ਚਰਨਾਂ 'ਚ ਬਿਨੇ ਕਰਨਾ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪਣਾ ਧਿਆਨ ਦਰਬਾਰ ਸਾਹਿਬ ਦੇ ਬਾਹਰ ਲੈ ਕੇ ਚੱਲੋ। ਦਰਬਾਰ ਸਾਹਿਬ ਦੇ ਬਾਹਰ ਇੱਕ ਪਰਿਵਾਰ ਖਲੋਤਾ ਵਾ ਤੇ ਉਸ ਪਰਿਵਾਰ ਦੇ ਲਾਗੇ ਇੱਕ ਗੋਰਾ ਖਲੋਤਾ ਵਾ, ਇੱਕ ਅੰਗਰੇਜ਼ ਖਲੋਤਾ ਵਾ। ਗੋਰਾ ਪੁੱਛਦਾ ਕਿੱਥੋਂ ਆਏ? ਗੋਰਾ ਪੁੱਛਦਾ ਕਿੱਥੋਂ ਆਏ? ਉਹ ਪਰਿਵਾਰ ਵਾਲੇ ਕਹਿੰਦੇ ਜੀ ਬੇਇੱਜ਼ਤੀ ਕਰਾ ਕੇ। ਕਹਿੰਦਾ ਕੀ ਮਤਲਬ? ਕਹਿੰਦਾ ਅਸੀਂ ਸਿੱਖ ਆ, ਪਰ ਸਾਡੀ ਕਿਸਮਤ ਮਾੜੀ, ਅਸੀਂ ਛੋਟੀ ਜਾਤ ਵਿੱਚੋਂ, ਅਸੀਂ ਪਛੜੀ ਜਾਤ ਵਿੱਚੋਂ, ਅਸੀਂ ਰੰਗਰੇਟੇ ਹੁੰਦੇ ਆ। ਅਸੀਂ ਗਏ ਸੀ ਦਰਬਾਰ ਸਾਹਿਬ ਮੱਥਾ ਟੇਕਣ, ਪਰ ਦਰਬਾਰ ਸਾਹਿਬ ਦੇ ਬਾਹਰ ਇੱਕ ਬੋਰਡ ਲੱਗਾ ਵਾ ਕਿ ਛੋਟੀਆਂ ਜਾਤਾਂ ਵਾਲੇ 11 ਵਜੇ ਤੋਂ ਪਹਿਲਾਂ ਮੱਥਾ ਨਹੀਂ ਟੇਕ ਸਕਦੇ। ਤੁਸੀਂ ਆਖੋਗੇ ਬੋਰਡ ਲੱਗਾ ਹੁੰਦਾ ਸੀ? ਲੱਗਾ ਹੁੰਦਾ ਸੀ, ਮੈਂ ਪ੍ਰੂਫ ਵੀ ਦੇ ਜੂਗਾ। ਉੱਥੇ ਉੱਚਾ ਬੋਰਡ ਲੱਗਾ ਵਾ ਕਿ ਪਛੜੀਆਂ ਜਾਤਾਂ ਵਾਲਿਆਂ ਦੀ ਨਾਂ ਦੇ ਦੇਗ ਅੰਦਰ ਕਰਵਾਈ ਜਾਊਗੀ ਤੇ ਨਾ ਪੁਜਾਰੀ ਵੱਲੋਂ ਉਹਨਾਂ ਦੀ ਅਰਦਾਸ ਕਰਵਾਈ ਜਾਊਗੀ। ਇੰਨੀ ਗੱਲ ਕਹਿ ਕੇ ਤੇ ਉਹ ਪਰਿਵਾਰ ਰੋ ਪਿਆ। ਗੋਰਾ ਕਹਿੰਦਾ ਮੱਥਾ ਟੇਕਣਾ ਨਾ ਦਰਬਾਰ ਸਾਹਿਬ, ਦੇਗ ਕਰਾਉਣੀ ਆ ਨਾ? ਕਹਿੰਦੇ ਹਾਂ। ਗੋਰਾ ਕਹਿੰਦਾ ਮੇਰੇ ਮਗਰ ਲੱਗੋ ਤੇ ਕ੍ਰਿਸਚਨ ਬਣ ਜਾਓ, ਈਸਾਈ ਬਣ ਜਾਓ। ਆਓ ਈਸਾਈ ਧਰਮ ਦੇ ਵਿੱਚ ਕੱਲ ਤੁਹਾਡੀ ਦੇਗ ਵੀ ਹੋਊਗੀ, ਕੱਲ ਤੁਹਾਨੂੰ ਮੱਥਾ ਵੀ ਮੈਂ 11 ਵਜੇ ਤੋਂ ਪਹਿਲਾਂ ਟਿਕਾਊਂਗਾ ਤੇ ਕੱਲ ਹੀ ਤੁਹਾਡੀ ਅਰਦਾਸ ਵੀ ਕਰਾਈ ਜਾਊਗੀ। ਉਹ ਪਰਿਵਾਰ ਕ੍ਰਿਸਚਨ ਬਣਿਆ। ਅਗਲੇ ਦਿਨ ਗੋਰੇ ਨਾਲ ਆਏ, ਮੱਥਾ ਵੀ ਟਿਕਾਇਆ, ਦੇਗ ਵੀ ਲਈ ਗਈ ਤੇ ਉਹਨਾਂ ਬੰਦਿਆਂ ਦੀ ਅਰਦਾਸ ਵੀ ਕਰਵਾਈ ਗਈ ਤੇ ਬੜੇ ਖੁਸ਼ ਹੋਏ ਕਿ ਸਿੱਖ ਹੋ ਕੇ ਤੇ ਧੱਕੇ ਖਾਦੇ ਸੀ, ਕ੍ਰਿਸਚਨ ਬਣ ਕੇ ਤੇ ਮਾਣ ਸਨਮਾਨ ਮਿਲਿਆ। ਇੱਕ ਪਰਿਵਾਰ ਈਸਾਈ ਬਣਿਆ, ਪੂਰੇ ਪੰਜਾਬ ਵਿੱਚ ਰੌਲਾ ਪਿਆ ਇੱਕ ਪਰਿਵਾਰ ਦਾ। ਤੇ ਸਿੱਖ ਕੌਮ ਦੀ ਜਿਹੜੀ ਵੱਡੀ ਲੀਡਰਸ਼ਿਪ ਸੀ ਨਾ, ਆਗੂ, ਉਹਨਾਂ ਦੀ ਰਾਤਾਂ ਦੀ ਨੀਂਦ ਹਰਾਮ ਹੋ ਗਈ, ਉਹਨਾਂ ਨੂੰ ਹੱਥਾਂ ਪੈਰਾਂ ਦੀ ਲੱਗੀ। ਕਹਿੰਦੇ ਏਦਾਂ ਦੇ ਫਿਰ ਕਈ ਗਏ। ਉਹਨਾਂ ਨੇ ਉਸੇ ਵਕਤ ਐਲਾਨ ਕੀਤਾ ਕਿ ਜਿੰਨੀਆਂ ਛੋਟੀਆਂ ਜਾਤਾਂ ਤੇ ਪਛੜੀਆਂ ਜਾਤਾਂ ਵਾਲੇ ਬੰਦੇ ਆ, ਉਹ ਜਲਿਆਂਵਾਲੇ ਬਾਗ ਵਿੱਚ ਇਕੱਠੇ ਹੋਵੋ, ਅਸੀਂ ਤੁਹਾਨੂੰ ਅੰਮ੍ਰਿਤ ਛਕਾ ਕੇ ਖਾਲਸੇ ਬਣਾ ਕੇ ਤੁਹਾਡਾ ਦਰਬਾਰ ਸਾਹਿਬ ਮੱਥਾ ਵੀ ਟਿਕਾਵਾਂਗੇ ਤੇ ਅਰਦਾਸ ਵੀ ਕਰਾਵਾਂਗੇ। ਇੱਕ ਪਰਿਵਾਰ ਈਸਾਈ ਬਣਿਆ ਤੇ ਸਿੱਖ ਕੌਮ ਦੀ ਲੀਡਰਸ਼ਿਪ ਨੂੰ ਹੱਥਾਂ ਪੈਰਾਂ ਦੀ ਪੈ ਗਈ। ਅੱਜ ਪਿੰਡਾਂ ਦੇ ਪਿੰਡ ਈਸਾਈ ਬਣ ਗਏ ਆ, ਸਾਡੀ ਲੀਡਰਸ਼ਿਪ ਸੁੱਤੀ ਪਈ ਆ। ਕਿਉਂ? ਕਿਉਂਕਿ ਸਿਰਫ ਕੋਲਕਾਂ ਤੱਕ ਧਿਆਨ ਆ, ਪੈਸੇ ਇਕੱਠੇ ਕਰਨ ਤੱਕ ਧਿਆਨ ਆ, ਕੌਮ ਨੂੰ ਡਿਵਾਈਡ ਕਰਨ ਦੇ ਵਿੱਚ ਧਿਆਨ ਹੈ। ਬਈ ਇਹ ਕੌਮ ਜਿੰਨੇ ਹਿੱਸਿਆਂ 'ਚ ਵੰਡੀ ਜਾਵੇ, ਸਾਡੀ ਲੀਡਰੀ ਤਦ ਚਮਕਦੀ ਆ। ਲੀਡਰ ਬੰਦਾ ਕਦੀ ਨਹੀਂ ਚਾਹੁੰਦਾ ਤੁਸੀਂ ਇਕੱਠੇ ਹੋ ਜਾਓ। ਉਹ ਇਹ ਚਾਹੂਗਾ ਕਿ ਪਿੰਡ 'ਚ ਜਿੰਨੇ ਧੜੇ ਬਣ ਗਏ, ਸਾਡਾ ਟੌਰ ਉਹਨਾਂ ਬਣੂਗਾ। ਲੀਡਰ ਦੀ ਲੀਡਰੀ ਤੇ ਉਦੋਂ ਹੀ ਖੂਹ ਖਾਤੇ ਪੈ ਜਾਂਦੀ ਜਦੋਂ ਸਾਰਾ ਪਿੰਡ ਇਕੱਠਾ ਹੋ ਜੇ। ਤੇ ਤੁਸੀਂ ਜੇ 5-7 ਧੜਿਆਂ 'ਚ ਬਹੋ, ਇੱਕ ਧੜਾ ਸਵੇਰੇ ਲੀਡਰ ਦੀ ਪੈਂਦ ਤੇ ਬਵੇ, ਇੱਕ ਸ਼ਾਮਾਂ ਨੂੰ ਉਹਦੀ ਪੈਂਦ ਤੇ ਬਵੇ, ਉਹਦੀ ਲੀਡਰੀ ਤਦ ਚਮਕਦੀ ਆ। ਪਰ ਸਾਡੀ ਲੀਡਰਸ਼ਿਪ ਕਿੰਨੀ ਸਿਆਣੀ ਆ। ਇੱਕ ਟੱਬਰ ਈਸਾਈ ਧਰਮ 'ਚ ਗਿਆ, ਲੀਡਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ।
ਅੱਜ ਪਿੰਡਾਂ ਦੇ ਪਿੰਡ ਬਣ ਕੇ ਜਾਂਦੇ ਸਾਡੀ ਲੀਡਰਸ਼ਿਪ ਇੱਕ ਦੂਜੇ ਨੂੰ ਤਾਨੇ ਤੇ ਮਿਹਣੇ ਮਾਰ ਰਹੀ ਆ ਕੱਖ ਵੀ ਨਹੀਂ ਕੀਤਾ ਜਾ ਰਿਹਾ ਉਹਦੇ ਵਾਸਤੇ ਕੱਖ ਹੁਣ ਅੱਗੇ ਆ ਗਈ ਉਹ ਜਿਹੜੇ ਛੋਟੀਆਂ ਜਾਤਾਂ ਦੇ ਪਰਿਵਾਰ ਜਲਿਆਂਵਾਲੇ ਬਾਗ ਵਿੱਚ ਆਏ ਨਾ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਤੇ ਸਾਡੀ ਲੀਡਰਸ਼ਿਪ ਨੇ ਲਿਆਂਦਾ ਦਰਬਾਰ ਸਾਹਿਬ ਅੱਗੋਂ ਪੁਜਾਰੀ ਤੇ ਮਹੰਤ ਕਹਿੰਦੇ ਅਸੀਂ ਤੇ ਨਹੀਂ ਦੇਖ ਲੈਣੀ ਅਸੀਂ ਤੇ ਨਹੀਂ ਅਰਦਾਸ ਕਰਦੇ ਅਸੀਂ ਤੇ ਨਹੀਂ ਮੱਥਾ ਟੇਕਣ ਦੇਣਾ ਉੱਥੇ ਜਥੇਦਾਰ ਖਲੋਤਾ ਸੀ ਕਰਤਾਰ ਸਿੰਘ ਝੱਬਰ ਕਹਿੰਦਾ ਮਹਾਰਾਜ ਨੂੰ ਪੁੱਛ ਲੈਨੇ ਜੇ ਮਹਾਰਾਜ ਕਹੋ ਵੀ ਬੰਦੇ ਕੱਢਣੇ ਆ ਤੇ ਫਿਰ ਹੁਣੇ ਕੱਢ ਦਿਆਂਗੇ ਪਰ ਜੇ ਮਹਾਰਾਜ ਕਹਦੇ ਵੀ ਰੱਖਣੇ ਆ ਫਿਰ ਰੱਖਣੇ ਪੈਣਗੇ ਹੁਕਮਨਾਮਾ ਲਿਆ ਹੁਕਮਨਾਮਾ ਆਇਆ ਨਿਗਣਿਆਂ ਨੂੰ ਆਪੇ ਬਖਸ਼ ਲੈ ਭਾਈ ਪੰਥ ਨੇ ਜਕਾਰੇ ਲਾਏ ਉਹਨਾਂ ਸੰਗਤਾਂ ਦੀ ਅਰਦਾਸ ਵੀ ਕਰਨੀ ਪਈ ਦੇਗ ਵੀ ਲੈਣੀ ਪਈ ਮੱਥਾ ਵੀ ਟਿਕਾਇਆ ਗਿਆ ਇੱਥੋਂ ਸਾਰੇ ਜਾਣੇ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਕਿਉਂਕਿ ਦਰਬਾਰ ਸਾਹਿਬ ਦੇ ਸਾਹਮਣੇ ਅਕਾਲ ਤਖਤ ਸਾਹਿਬ ਅਕਾਲ ਤਖਤ ਆਏ ਤੇ ਮਹੰਤ ਅਕਾਲ ਤਖਤ ਖਾਲੀ ਛੱਡ ਕੇ ਤੇ ਜਿਉਂ ਭੱਜੇ ਤੇ ਅਕਾਲ ਤਖਤ ਦਾ ਪ੍ਰਬੰਧ ਵੀ ਤੁਹਾਡੇ ਵੱਡਿਆਂ ਵਡੇਰਿਆਂ ਦੇ ਹੱਥ ਵਿੱਚ ਆ ਗਿਆ ਹੁਣ ਅੱਗੇ ਆ ਗਿਆ ਉੱਥੇ ਬੈਠਿਆਂ ਪੰਥ ਨੇ ਇੱਕ ਫੈਸਲਾ ਕੀਤਾ ਕਿ ਗੁਰਦੁਆਰਿਆਂ ਦਾ ਪ੍ਰਬੰਧ ਹੁਣ ਇਹਨਾਂ ਨਕੰਮੇ ਮਹੰਤਾਂ ਦੇ ਹੱਥਾਂ 'ਚ ਨਹੀਂ ਰਹਿਣ ਦੇਣਾ ਜਦੋਂ ਸਿੱਖ ਕੌਮ ਦੇ ਉੱਤੇ ਸਭ ਤੋਂ ਜ਼ਿਆਦਾ ਵਿਪਤਾ ਪਈ ਸੀ ਉਦੋਂ ਗੁਰਦੁਆਰਿਆਂ ਦੀ ਸੇਵਾ ਮਹੰਤਾਂ ਨੇ ਕੀਤੀ ਸੀ ਨਿਰਮਲਿਆਂ ਨੇ ਕੁਝ ਨਿਰਮਲੇ ਬਹੁਤ ਚੰਗੇ ਸੀ ਮਹੰਤ ਬਹੁਤ ਚੰਗੇ ਸੀ ਤੇ ਕੁਝ ਮੇਰੇ ਵਰਗੇ ਜਦੋਂ ਚੜਾਵੇ ਖੁੱਲੇ ਚੜੇ ਮਾਇਆ ਨੇ ਦਿਮਾਗ ਫੇਰ ਦਿੱਤਾ ਪੂਜਾ ਦੇ ਧਾਨ ਨੇ ਅੱਖਾਂ ਕਰਤੀਆਂ ਬੰਦ ਤੇ ਫਿਰ ਐ ਉਂਗਲਾਂ ਨਾਲ ਖਾਣ ਲੱਗ ਪਏ ਮਲਾਈਆਂ ਲਾ ਲਾ ਕੇ ਦੁੱਧ ਦੇ ਉੱਤੋਂ ਤੇ ਕੌਮ ਦਾ ਭੱਠਾ ਪਾਉਣ ਲੱਗ ਪਏ ਇਹ ਵਿਗੜੇ ਹੋਏ ਮਹੰਤਾਂ ਦੀ ਗੱਲ ਸੀ ਕੋਈ ਟਾਈਮ ਹੁੰਦਾ ਸੀ ਮਸੰਦ ਸ਼ਬਦ ਸਿੱਖ ਕੌਮ ਦੇ ਵਿੱਚ ਸਭ ਤੋਂ ਜ਼ਿਆਦਾ ਸਤਿਕਾਰਯੋਗ ਹੁੰਦਾ ਸੀ ਕਿਉਂਕਿ ਮਸੰਦ ਪ੍ਰਥਾ ਗੁਰੂ ਰਾਮਦਾਸ ਮਹਾਰਾਜ ਨੇ ਚਲਾਈ ਹੈ ਪਰ ਜਦੋਂ ਮਸੰਦਾਂ ਦਾ ਦਿਮਾਗ ਇਹ ਲੱਗਿਆ ਨਾ ਅੱਜ ਕਿਸੇ ਬੰਦੇ ਨੂੰ ਸਭ ਤੋਂ ਭੈੜਾ ਸ਼ਬਦ ਕਹਿਣਾ ਹੋਵੇ ਲੋਕੀ ਕਹਿੰਦੇ ਮਸੰਦ ਤੁਰਿਆ ਹੁੰਦਾ ਏਦਾਂ ਕਹਿੰਦੇ ਜਦੋਂ ਕਿ ਮਸੰਦ ਸਿੱਖ ਕੌਮ ਦਾ ਇੱਕ ਸਤਿਕਾਰਯੋਗ ਸ਼ਬਦ ਆ ਤੇ ਜਿਹੜੇ ਲੱਛਣਾ ਬਾਬਿਆਂ ਨੇ ਜਹੇਦਾਰਾਂ ਨੇ ਦੂਜਿਆਂ ਤੀਜਿਆਂ ਨੇ ਫੜੇ ਆ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੇ ਬਾਬਾ ਕਹਿਣ ਤੋਂ ਵੀ ਸ਼ਰਮ ਕਰਿਆ ਕਰਨੀ ਬਾਬਾ ਤੁਰਿਆ ਹੁੰਦਾ ਹੀ ਜਦੋਂ ਵਿਗਾੜ ਪਾਇਆ ਜਾਵੇ ਫਿਰ ਗਾਲ ਬਣ ਜਾਂਦਾ ਹੁੰਦਾ ਸਤਿਕਾਰਯੋਗ ਸ਼ਬਦ ਵੀ ਕਈ ਉੱਥੇ ਬੈਠਿਆਂ ਪੰਥ ਨੇ ਇੱਕ ਫੈਸਲਾ ਕੀਤਾ ਕਿ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਅੱਜ ਤੋਂ 1 ਮਹੀਨੇ ਬਾਅਦ ਇੱਕ ਕਮੇਟੀ ਬਣਾਈ ਜਾਊਗੀ ਤੇ ਸਾਰੇ ਆਇਓ 15 ਨਵੰਬਰ 1920 ਸ਼੍ਰੀ ਅਕਾਲ ਤਖਤ ਦੇ ਵਿਹੜੇ 'ਚ 8000 ਬੰਦਾ ਇਕੱਠਾ ਹੋਇਆ ਉਹਦੇ ਵਿੱਚੋਂ 175 ਮੈਂਬਰੀ ਕਮੇਟੀ ਚੁਣੀ ਗਈ ਤੇ ਉਸ ਕਮੇਟੀ ਦਾ ਨਾਂ ਰੱਖਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਢਾਡੀ ਬੁਲਾਰਾ ਹਾਂ ਮੈਂ ਕਿਸੇ ਧੜੇ ਦਾ ਢਾਡੀ ਨਹੀਂ ਮੈਂ ਗੁਰੂ ਗ੍ਰੰਥ ਸਾਹਿਬ ਦਾ ਢਾਡੀ ਪਰ ਸੱਚ ਕਹਿਣਾ ਮੇਰਾ ਫਰਜ਼ ਬਣਦਾ ਅੱਜ ਬੜਾ ਮੂੰਹ ਜਿਹਾ ਭਰ ਕੇ ਤੇ ਸ਼੍ਰੋਮਣੀ ਕਮੇਟੀ ਨੂੰ ਕਈ ਬੰਦੇ ਗਾਲ ਕੱਢ ਦਿੰਦੇ ਆ ਸੰਸਥਾਵਾਂ ਸਾਡੇ ਵੱਡਿਆਂ ਨੇ ਸਿਰ ਦੇ ਕੇ ਬਣਾਈਆਂ ਵਾ ਹਾਂ ਪ੍ਰਬੰਧ ਨਕੰਮੇ ਹੱਥਾਂ 'ਚ ਇਸ ਵੇਲੇ ਇਹ ਚੋਂ ਕੋਈ ਨਹੀਂ ਬੰਦਾ ਬਚ ਸਕਦਾ ਤੁਹਾਡੇ ਵੱਡਿਆਂ ਨੇ ਸਿਰ ਜੋੜ ਕੇ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਸਤੇ ਕਮੇਟੀਆਂ ਬਣਾਈਆਂ ਇਹ ਸੰਸਥਾ ਬਣਾਈਆਂ ਗਾਲ ਕੱਢਣ ਲੱਗਿਆ 100 ਵਾਰੀ ਸੋਚਣਾ ਚਾਹੀਦਾ ਹਾਂ ਪ੍ਰਬੰਧ ਚਲਾਉਣ ਵਾਲੇ ਘਟੀਆ ਹੋ ਸਕਦੇ ਆ ਨਕੰਮੇ ਹੋ ਸਕਦੇ ਆ ਹੋ ਸਕਦਾ ਤੁਹਾਡੇ ਦਾਦੇ ਪੜਦਾਦੇ ਵੀ ਉਸ 8000 ਬੰਦੇ 'ਚ ਬੈਠੇ ਹੋਣ ਕਿਤੇ ਹੋ ਸਕਦਾ ਜਿਨ੍ਹਾਂ ਨੇ ਉਹ ਕਮੇਟੀ ਬਣਾਈ ਹੋਵੇ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਇੱਕ ਕਮੇਟੀ ਬਣਾਈ ਗਈ ਜਿਹਦਾ ਨਾਂ ਰੱਖਿਆ ਜਾਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1 ਮਹੀਨੇ ਬਾਅਦ ਉਹ ਜਿੰਨੀ ਸ਼੍ਰੋਮਣੀ ਕਮੇਟੀ ਚੁਣੀ ਗਈ ਸਾਰੀ ਸੱਦੀ ਗਈ ਅਕਾਲ ਤਖਤ ਸਾਹਿਬ 5 ਪਿਆਰਿਆਂ ਨੇ ਕਰਨੀਆਂ ਸਦਾਈ ਵੀ ਸ਼੍ਰੋਮਣੀ ਕਮੇਟੀ ਮੈਂਬਰ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਉਹਦੀ ਪਹਿਲੀ ਸ਼ਰਤ ਆ ਬੰਦਾ ਅੰਮ੍ਰਿਤਧਾਰੀ ਹੋਣਾ ਚਾਹੀਦਾ ਨਸ਼ੇ ਪੱਤੇ ਤੋਂ ਦੂਰ ਹੋਣਾ ਚਾਹੀਦਾ ਉਹਨੂੰ ਬਾਣੀ ਦਾ ਵੀ ਪਤਾ ਹੋਵੇ ਇਤਿਹਾਸ ਦਾ ਵੀ ਪਤਾ ਹੋਵੇ ਗੁੱਸਾ ਨਾ ਕਰਿਓ 4 ਚੁਫੇਰੇ ਝਾਤੀ ਮਾਰ ਕੇ ਵੇਖ ਲਓ ਅੱਜ ਸ਼੍ਰੋਮਣੀ ਕਮੇਟੀ ਮੈਂਬਰ ਉਹਨੂੰ ਬਣਾਇਆ ਜਾਂਦਾ ਜਿਹਨੂੰ 15-20 ਪਿੰਡ ਜਾਣ ਦੇ ਚੁੱਕ ਕੇ ਮੈਂਬਰ ਬਣਾ ਦਿੰਦੇ ਆ ਨਾ ਭਾਵੇਂ ਨੂੰ 10 ਗੁਰੂਆਂ ਦੇ ਬਣਾਉਂਦੇ ਹੋ ਭਾਵੇਂ ਨੂੰ ਜਪਜੀ ਸਾਹਿਬ ਦੀਆਂ 5 ਪੌੜੀਆਂ ਬਣਾਉਂਦੀਆਂ ਹੋਣ ਦਾੜਾ ਭਾਵੇਂ ਨੇ ਰੰਗਿਆ ਹੋਵੇ ਤੇ ਦਾੜੇ ਰੰਗਿਆਂ ਵਾਲੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੱਡੇ ਅਹੁਦੇ ਲੈ ਮਰਿਆਦਾ ਤੇ ਮਰਿਆਦਾ ਇਹ ਘਾਣ ਕਰਨ ਵਾਲਾ ਬੰਦਾ ਗਲਤ ਹੈ ਸ਼੍ਰੋਮਣੀ ਕਮੇਟੀ ਬਣੀ 5 ਪਿਆਰਿਆਂ ਨੇ ਸਦਾਈ ਕੀਤੀ
ਅੱਜ ਵੀ ਜਿਹਨੇ ਸ਼੍ਰੋਮਣੀ ਕਮੇਟੀ ਮੈਂਬਰ ਬਣਨਾ ਹੁੰਦਾ ਉਹਨੂੰ ਐਫੀਡੇਵਿਟ ਦੇਣਾ ਪੈਂਦਾ ਜੀ ਮੈਂ ਸਮੇਤ ਪਰਿਵਾਰ ਦੇ ਅੰਮ੍ਰਿਤਧਾਰੀ ਹਾਂ। ਤੁਸੀਂ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਜਾਣਦੇ ਹੋਵੋਗੇ, ਕਈਆਂ ਨੂੰ ਲਾਗੇ ਬੰਨੇ ਝਾਤੀ ਮਾਰ ਲਓ, ਅੱਖਾਂ ਬੰਦ ਕਰਕੇ ਬਹੁਤਿਆਂ ਦੇ ਨਿਆਣਿਆਂ ਨੇ ਮੂੰਹ ਸਿਰ ਮੁੰਨੇ ਆ ਤੇ ਝੂਠੇ ਐਫੀਡੇਵਿਟ ਦੇ ਕੇ ਮੈਂਬਰ ਬਣ ਗਏ। ਉਹ ਵੀ ਬੰਦੇ ਹੈਗੇ ਆ ਵਿੱਚ। ਸ਼੍ਰੋਮਣੀ ਕਮੇਟੀ ਬਣੀ ਨੇੜੇ ਆ ਕੇ ਪ੍ਰਸੰਗ ਤੇ 2 ਦਿਨਾਂ ਬਾਅਦ ਪੰਥ ਨੇ ਇੱਕ ਫੈਸਲਾ ਕੀਤਾ ਕਿ ਸ਼੍ਰੋਮਣੀ ਕਮੇਟੀ ਦੇ ਚਲਾਊਗੀ ਗੁਰਦੁਆਰਿਆਂ ਦਾ ਪ੍ਰਬੰਧ। ਇੱਕ ਜਥੇਬੰਦੀ ਹੋਰ ਬਣਾਓ ਜਿਹੜੀ ਲਾਗੇ ਬੰਨੇ ਬਾਕੀ ਮਸਲਿਆਂ ਨੂੰ ਵੀ ਨਜਿੱਠੇ ਤੇ ਉਸ ਜਥੇਬੰਦੀ ਦਾ ਪ੍ਰਧਾਨ ਬਣਾਇਆ ਗਿਆ ਸਰਮੁਖ ਸਿੰਘ ਝਬਾਲੀਆ ਤੇ ਉਹਦਾ ਨਾਮ ਰੱਖਿਆ ਜਾਂਦਾ ਸ਼੍ਰੋਮਣੀ ਅਕਾਲੀ ਦਲ। ਇਹ ਤੁਹਾਡੇ ਵੱਡਿਆਂ ਦੀਆਂ ਮਿਹਰਬਾਨੀਆਂ, ਤੁਹਾਡੇ ਵੱਡਿਆਂ ਦੀ ਚੰਗੀ ਸੋਚ ਦੇ ਨਾਲ ਇਹ 2 ਜਥੇਬੰਦੀਆਂ ਹੋਂਦ ਵਿੱਚ ਆਈਆਂ। ਹੁਣ ਇੱਕ ਗੱਲ ਕਹਿ ਦਿਆਂ, ਥੋੜੀ ਜਿਹੀ ਚੱਲ ਲਿਓ। ਗੱਡੀ ਭਾਵੇਂ 1 ਕਰੋੜ ਦੀ ਹੋਵੇ ਨਾ, ਤੇ ਜੇ ਇਹਦੇ ਡਰਾਈਵਰ ਭਾਓਗੇ ਮੇਰੇ ਵਰਗਾ, ਫਿਰ ਤੇ ਗੱਡੀ ਚੜੂ ਰੂੜੀਆਂ ਤੇ ਆਉਂਦਾ ਕੱਖ ਨਹੀਂ। ਜਦੋਂ ਡਰਾਈਵਰੀ ਦਾ ਪਤਾ ਕੱਖ ਨਹੀਂ। ਜੇ ਡਰਾਈਵਰ ਬਹੂਗਾ ਤੁਹਾਡੇ ਵਰਗਾ ਬਾਣੀ ਬਾਣੇ ਵਾਲਾ ਸਿਆਣਾ, ਫਿਰ ਉਹ ਦੱਸੂਗਾ ਇਹਦੀ ਪਿਕਅਪ ਕਿੰਨੀ ਆ, ਇਹਦੀ ਰੇਸ ਕਿੰਨੀ ਆ, ਇਹਦੀ ਮਾਈਲੇਜ ਕਿੰਨੀ ਆ, ਇਹਦੀ ਬ੍ਰੇਕ ਕਿੱਦਾਂ ਵਾ, ਇਹਦਾ ਕਲੱਚ ਕਿੱਦਾਂ ਵਾ। ਇਹ ਜਿਹੜੀਆਂ ਸੰਸਥਾਵਾਂ ਵਾ ਸਾਡੀਆਂ ਮਹਿੰਗੀਆਂ ਜਥੇਬੰਦੀਆਂ ਵਾ। ਹੁਣ ਵੱਖਰੀ ਗੱਲ ਆ ਤੁਸੀਂ ਡਰਾਈਵਰ ਹੀ ਮੇਰੇ ਵਰਗੇ ਭਾਏ ਆ ਰੂੜੀਆਂ ਤੇ ਚਾੜੀ ਫਿਰਦੇ, ਤੇ ਗੱਡੀ ਦਾ ਥੋੜਾ ਕੋਈ ਕਸੂਰ ਆ। ਗੱਡੀ ਦਾ ਕੋਈ ਕਸੂਰ ਨਹੀਂ। ਗੱਡੀਆਂ ਤੁਹਾਡੇ ਵੱਡਿਆਂ ਨੇ ਬਣਾਈਆਂ ਸੀ, ਜਥੇਬੰਦੀਆਂ ਤੁਹਾਡੇ ਵੱਡਿਆਂ ਬਣਾਈਆਂ ਸੀ, ਪਰ ਬੰਦ ਨਿਕੰਮੇ ਹੱਥਾਂ 'ਚ ਦਿੱਤਾ। ਹੁਣ ਅੱਗੇ ਆ ਜਾਓ। 2 ਜਥੇਬੰਦੀਆਂ ਬਣੀਆਂ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ। ਜਨਵਰੀ ਦਾ ਮਹੀਨਾ ਸੀ, ਅਕਾਲ ਤਖਤ ਦੇ ਵਿਹੜੇ 'ਚ ਦੀਵਾਨ ਲੱਗਾ। ਇੱਕ ਬੀਬੀ ਉੱਠ ਕੇ ਆਈ। ਉਹ ਬੀਬੀ ਨੇ ਰੋ ਕੇ ਆਖਿਆ ਪੰਥ ਜੀ ਤੁਸੀਂ ਗੁਰਦੁਆਰੇ ਆਜ਼ਾਦ ਕਰਾਉਣ ਵਾਸਤੇ ਕਮੇਟੀ ਬਣਾਈ ਆ, ਮੈਂ ਤਰਨਤਾਰਨ ਸਾਹਿਬ ਦਾ ਮਸਲਾ ਲੈ ਕੇ ਤੁਹਾਡੇ ਕੋਲ ਆਈ ਆ। ਤਰਨਤਾਰਨ ਸਾਹਿਬ ਦਾ ਮੈਂ ਕਿਹਾ ਦੱਸ ਕੀ ਗੱਲ ਆ। ਉਹ ਕਹਿੰਦੀ ਤਰਨਤਾਰਨ ਦੇ ਮਹੰਤ ਨੇ ਮੇਰੀ ਨੌਜਵਾਨ ਕੰਨਿਆ ਦੇ ਨਾਲ ਤਰਨਤਾਰਨ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਬਲਾਤਕਾਰ ਕੀਤਾ। ਕੱਲਾ ਇੱਥੇ ਹੀ ਨਹੀਂ, ਇੱਕ 6 ਸਾਲਾਂ ਦਾ ਬੱਚਾ ਜਿਹਦੀ ਗੇਂਦ ਤਰਨਤਾਰਨ ਦੇ ਸਰੋਵਰ 'ਚ ਜਾ ਕੇ ਡਿੱਗੀ, ਮਹੰਤ ਦੇ ਚੇਲਿਆਂ ਨੇ ਉਹ ਬੱਚਾ ਫੜਿਆ, ਵੱਡੇ ਮਹੰਤ ਕੋਲ ਲੈ ਗਏ। ਵੱਡਾ ਮਹੰਤ ਕਹਿੰਦਾ ਤੇਰਾ ਪਿਓ ਕੌਣ ਹੈ? ਉਹ ਕਹਿੰਦਾ ਜੀ ਸਕੱਤਰ ਸਿੰਘ ਅਕਾਲੀ। ਅਕਾਲੀ ਮੇਰਾ ਪਿਓ ਆ ਸਕੱਤਰ ਸਿੰਘ ਅਕਾਲੀ। ਮਹੰਤ ਇੰਨਾ ਤੈਸ਼ ਵਿੱਚ ਆਇਆ, ਇੰਨਾ ਗੁੱਸੇ ਵਿੱਚ ਆਇਆ, ਕਹਿੰਦਾ ਨਿਆਣਾ ਬੋਰੀ 'ਚ ਬੰਦ ਕਰੋ ਤੇ ਸਰੋਵਰ 'ਚ ਡੋਬ ਕੇ ਮਾਰ ਦਿਓ। ਬੱਚੇ ਨੂੰ ਬੋਰੀ 'ਚ ਪਾਇਆ ਗਿਆ, ਉੱਤੋਂ ਬੰਨਿਆ ਗਿਆ ਘੁੱਟ ਕੇ। ਤਰਨਤਾਰਨ ਦਾ ਸਰੋਵਰ ਤੁਸੀਂ ਕਈ ਵਾਰੀ ਵੇਖਿਆ। ਉਹ ਬੱਚਾ ਜਦੋਂ ਬੋਰੀ 'ਚ ਪਾ ਦਿੱਤਾ ਤੇ ਡੁੱਬੇ ਨਾ। ਮਹੰਤ ਭੱਜ ਕੇ ਵੱਡੇ ਮਹੰਤ ਕੋ ਆਏ, ਕਹਿੰਦੇ ਜੀ ਡੁੱਬਦਾ ਨਹੀਂ। ਕਹਿੰਦਾ ਸਾਰਾ ਕੁਝ ਮੈਂ ਦੱਸਾਂ। ਬੋਰੀ ਕੱਢੋ ਬਾਹਰ, ਉਹਦਾ ਸੇਬਾ ਖੋਲ ਕੇ, ਉਹਦੀ ਰੱਸੀ ਖੋਲ ਕੇ ਉਹਦੇ ਵਿੱਚ ਇੱਕ ਵੱਡਾ ਸਾਰਾ ਪੱਥਰ ਪਾਓ ਤੇ ਬੋਰੀ ਦੁਬਾਰਾ ਬੰਨ ਦਿਓ। ਹੁਣ ਮੁੰਡਾ ਡੁੱਬ ਜੂਗਾ। 6 ਸਾਲਾਂ ਦਾ ਬੱਚਾ ਤਰਨਤਾਰਨ ਦੇ ਸਰੋਵਰ 'ਚ ਡੋਬ ਕੇ ਮਾਰਿਆ ਗਿਆ। ਮਹੰਤਾਂ ਨੇ ਮਾਰਿਆ ਸੀ ਉਹ ਬੰਦਾ। ਉਹ ਮਾਈ ਕਹਿਣ ਲੱਗੀ ਪੰਥ ਜੀ ਤਰਨਤਾਰਨ ਆਜ਼ਾਦ ਕਰਾ ਲਓ। ਸਿੱਖ ਕੌਮ ਨੇ ਤਰਨਤਾਰਨ ਸਾਹਿਬ ਦੇ ਉੱਤੇ ਚੜ੍ਹਾਈ ਕੀਤੀ, ਮਹੰਤਾਂ ਉੱਤੇ ਚੜ੍ਹਾਈ ਕੀਤੀ, ਲੜਾਈ ਹੋਈ। 2 ਸਿੰਘ ਸ਼ਹੀਦ ਹੋਏ, ਸਰਦਾਰ ਹੁਕਮ ਸਿੰਘ ਤੇ ਸਰਦਾਰ ਹਜ਼ਾਰਾ ਸਿੰਘ। ਜਦੋਂ ਦੋਵਾਂ ਦੀ ਸ਼ਹਾਦਤ ਹੋਈ ਤੇ ਸ਼ਾਮਾਂ ਨੂੰ ਗੁਰਦੁਆਰੇ ਤਰਨਤਾਰਨ ਦੀਆਂ ਚਾਬੀਆਂ ਮਹੰਤਾਂ ਨੇ ਤੁਹਾਡੇ ਵੱਡ ਵਡੇਰਿਆਂ ਨੂੰ ਦੇ ਦਿੱਤੀਆਂ। ਗੁਰਦੁਆਰੇ ਦਾ ਪ੍ਰਬੰਧ ਤੁਹਾਡੇ ਕੋਲ ਆ ਗਿਆ। ਹੁਣ ਉਹ ਜਿਹੜੇ 2 ਸਿੰਘ ਸ਼ਹੀਦ ਹੋਏ ਆ, ਉਹਨਾਂ ਦਾ ਭੋਗ ਪੈਂਦਾ ਸੀ ਸ੍ਰੀ ਅਕਾਲ ਤਖਤ ਸਾਹਿਬ। ਭੋਗ ਪਿਆ, ਅਰਦਾਸ ਹੋਈ, ਕੌਮ ਦੇ ਵੱਡੇ ਵੱਡੇ ਲੀਡਰ ਬੋਲੇ ਤੇ ਉਹਨਾਂ ਦੇ ਵਿੱਚ ਬੋਲਿਆ ਫਿਰ ਕਰਤਾਰ ਸਿੰਘ ਝੱਬਰ। ਇੱਥੋਂ ਮੇਰਾ ਪ੍ਰਸੰਗ ਸ਼ੁਰੂ ਹੋਣ ਲੱਗਾ ਵਾ। ਗੁਰਦੁਆਰੇ ਤੁਹਾਡੇ ਲਈ ਕੀ ਆ? ਇਹ ਸਿਰਫ ਲੰਗਰ ਛਕਿਆ, ਗੋਲਕ ਚ ਮਾਇਆ ਪਾਈ, 10-20 ਸਾਨੂੰ ਦਿੱਤੇ ਤੇ ਦੇਗ ਲਈ ਤੇ ਘਰ ਨੂੰ ਜਾਣ ਦਾ ਤਰੀਕਾ ਨਹੀਂ ਆ। ਇਸ ਪ੍ਰਸੰਗ ਦੇ ਰਿਜ਼ਲਟ ਦੇ ਉੱਤੇ, ਅਖੀਰ ਦੇ ਉੱਤੇ ਤੁਹਾਨੂੰ ਪਤਾ ਲੱਗੂਗਾ ਗੁਰਦੁਆਰੇ ਕਿੱਦਾਂ ਜਾਣਾ ਚਾਹੀਦਾ। ਗੁਰਦੁਆਰੇ 'ਚ ਜਾਣ ਦੀ ਅਹਿਮੀਅਤ ਕੀ ਆ। ਬਸ ਬਣੇ ਰਹੋ ਪ੍ਰਸੰਗ ਦੇ ਅੰਦਰ। 2 ਸਿੰਘਾਂ ਦੀ ਸ਼ਹਾਦਤ ਹੋਈ, ਉਹਨਾਂ ਦਾ ਭੋਗ ਪਿਆ ਤੇ ਭੋਗ ਦੇ ਉੱਤੇ ਕਰਤਾਰ ਸਿੰਘ ਝੱਬਰ ਨੇ ਭਰਿਆ ਦੀਵਾਨ ਵਿੱਚ ਆਪਣੇ ਦਿਲ ਦੀ ਗੱਲ ਇਉਂ ਰੱਖੀ।
महंतां दे कब्जे विचों गुरुद्वारा तरनतारन साहिब पंथ ने आजाद कराया ते लगे दरबार दे अंदर करतार सिंह झब्बर बोलिया। वो कहंदा पंथ जी बाकी काम सारे बाद च करांगे, पहला गुरु नानक दा घर ननकाना साहिब आजाद कराइए। हुण दो तीन बेनतियां मैं करूँगा ननकाना साहिब की बाबत, तुहानूं समझ लग जू भी गुरुद्वारे का प्रबंध किन्ना निकम्मे हत्थां दे विच सी। अज दी डेट अंदर भी जिन्ना चਿਰ तुसीं गुरुद्वारे का प्रबंध सही हत्थां च नहीं ना दिंदे, तुसीं अपने सरबत के भले की गल करन वाले अपने चंगे दिन भुल जाओ। ग्रंथी दे सारे बाबे बुढ़े वर्गा लभी जाते, ग्रंथी होवे ते बाबा बुढ़ा साहिब वर्गा। ते प्रबंध चलाउण वालियां दे विचों बहुतियां ने कई वारी अमृत नहीं छकिया हुंदा, लागे बने डेरा बाबियां दा उन्हां कोई नहीं छड्डिया हुंदा, वो कमेटी च रखने पैंदे। क्यों? क्योंकि पैसे चार होंदे आ, अड़िया बड़िया काम कढ़ दिंदे गुरुद्वारे दा, कदी पंखा बनाता, कदी कूलर बनाता, कदी AC बनाता, वो रखने पैंदे कमेटी दे विच। कदी मोटर सड़ गई वो बनाती। गुरुद्वारे दा भाई ते तुहानूं बाबे बुढ़े वर्गा चाहीदा, ते प्रबंध भी तो नेक हत्थां च दिओ। जिन्ना चिर गुरुद्वारे दा प्रबंध भावें वो छोटे पिंडां दे भी क्यों नहीं गुरुद्वारे, जिन्ना चिर तुसीं गुरुद्वारिਆਂ ਦਾ प्रबंध सही हत्थां च नहीं दिंदे, जो मर्जी करी जाओ, दिन नहीं फिर अगे कोटक पैंदी रहनी है। गुरुद्वारा ननकाना साहिब के नाम के उत्ते 752 मरबे जमीन बोलती है। 752 मरबे, एक मरबे च लमसम 25 एकड़, 18,500 एकड़ जमीन बनती है ननकाना साहिब के नाम। असीं कहने ये जमीन महाराजा रणजीत सिंह ने करवाई सी, नहीं, ये जमीन ननकाना साहिब के नाम से कराई सी राय बलार ने। गुरु नानक पातशाह का सिख होया मुसलमान, उन्हें ਉਹਦੀ जिन्नी भी जमीन सी ਉਹਦੇ ਵਿੱਚੋਂ ਅੱਧੀ ਉਹਨੇ ਨਨਕਾਣਾ ਸਾਹਿਬ ਦੇ ਨਾਂ ਤੇ ਕਰਾਤੀ ਸੀ। ਇਦਾਂ ਕਹਿ ਲਓ ਕਿ ਉਹਨਾਂ ਦਿਨਾਂ ਦੇ ਵਿੱਚ ਆਮਦਨ ਦੇ ਪੱਖ ਤੋਂ ਨਨਕਾਣਾ ਸਾਹਿਬ ਸਭ ਤੋਂ ਟੌਪ ਦੇ ਉੱਤੇ ਸੀ, ਸਭ ਤੋਂ ਟੌਪ ਦੇ ਉੱਤੇ। ਜਾਇਦਾਦ ਖੁੱਲੀ ਸੀ, ਜੇ ਉਸ ਜਾਇਦਾਦ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤੇ ਪਿੰਡ ਸੋਨਾ ਬਣ ਜਾਂਦਾ ਵਾ, ਕੌਮ ਸੋਨਾ ਬਣ ਜਾਂਦੀ ਆ। ਤੇ ਜੇ ਪੁੱਛਣ ਕਿਛਣ ਵਾਲਾ ਕੋਈ ਨਾ ਹੋਵੇ ਤੇ ਫਿਰ भी मुद्दे बच जाते। कई लोग कहते गुरुद्वारे दी रोटियां 3 काम करेन, ये सच्चाई है बड़ी। गुरुद्वारे दी रोटियां 3 काम करेन, मत मारन, हद घालन ते काम करना देन। फरीदा पूजा दा धान वड्डियां वड्डियां दा दिमाग हिला दिंदा वा। फरीदा पूजा दा धान वड्डे वड्डे सिर फिर जाते। अज की डेट अंदर झाती मारो ना तुसीं, लंगर बनिया सी कौम नूं एक थां ते जोड़न वास्ते, पर असीं रजियां नूं रजाउण लग पे, सिर्फ ढिड भरन तक सीमत रख लिया, जबान दा स्वाद अगे रख लिया। आहो लामल आ जाना ना, इत्थों तुर पो आनंदपुर तक जांदा जांदा 100 लंगर ते लग ही जाना। मेरे हिसाब ते कई एडे सियाणे आ, उन्हां किते मिस नहीं होण देना, ब्रेक ट्राली की 8 लंगर जी लगी। लूण सारे लंगरां दा चैक करना उन्होंने, जदों रजे ही जाना ते जदों चढ़ी करानी उत्ते जाके प्रबंधकां नूं जांदे ही आखी लियाओ चाबियां, नींद बड़ी आई। तेनू की पता आनंदपुर का मेला कितने लग गया, रज्जा ही गया ते रज्जा ही वापस आ गया। तेरे भरा का मेला दे कदे होर ट्रालियां नहीं लगा। साडी कौम लंगर लुट नहीं सी हैगी, पर असीं लंगर लुट बना ली। मैं ते उन्हां लोकां दी सोच ते बड़ा हैरान आ। हुण तुहाडे इत्थों दा नहीं पता, मान लो किते समागम हुंदा वा, एक लंगर लाया हुंदा वा कमेटी ने, सारे पिंड ने साझा। अजकल एक नवा ही दौर चल पिया, जिहड़े मुंडे बाहर अंदर गए है ना, वो पिछों मेरे वर्गे 5-4 घड़ाम चौधरी होंदे, सानू पा ठंडे लाउने ऐतकी वेखी, सानू पैसे पा आइसक्रीम ला देनी ऐतकी, सानू पैसे पा केलियां दा जूस चलावांगे। उन्हां उदां ही मेला वंड देना सारा, कोई उत्थे खलो गया, कोई उत्थे खलो गया, मेले दा सत्यानाश उन्हां मारिया। तुसीं करन पैंदे जे सेवा, वो सेवा नहीं आ। जिथे सर्व सांझा लंगर लगा, दाल फुलका चलदा, उत्थे लंगर लाओ।
नहीं पैसे टिकते तो किसी चंगे काम ते ला दिओ। जरूरी थोड़ा भी ठंडे पिया पिया के मकाउणे आ। लंगरां नूं वंडो ना, लंगर एक थां ते लाओ जिथे पिंड दा साझा लगा ही। किसी ने ਉਹ ਨੁੱਕਰ मल लिया, किसी ने ਉਹ ਨੁੱਕਰ मल लिया, किसी ने ਉਹ ਨੁੱਕਰ जा मल लिया। ਇਹ ਨਵਾਂ ਹੀ ਕੰਮ ਚੱਲ ਪਿਆ ਸਾਡੇ ਪਿੰਡਾਂ ਦੇ ਸਮਾਗਮਾਂ ਦੇ ਵਿੱਚ। ਗੁਰਦੁਆਰਿਆਂ 'ਚ ਚੱਲਣ ਵਾਲੇ ਲੰਗਰ ਬੜੇ ਸਾਦੇ ਚਾਹੀਦੇ। ਸਾਡੀ ਇੱਕ ਕਲਿੱਪ ਬੜੀ ਚੱਲੀ ਆ ਪਿੱਛੇ ਜੇ ਬਾਬੇ ਦੀਪ ਸਿੰਘ ਦਾ ਜਨਮ ਦਿਹਾੜਾ ਲੰਘਿਆ ਨਾ, ਸਾਡੀ ਕੌਮ ਨੇ 600 ਪਾਉਂਡ ਦਾ ਲੰਗਰ ਖਾਧਾ, ਕੇਕ ਖਾਧਾ 600 ਪਾਉਂਡ ਦਾ ਕੇਕ। ਜਨਮ ਦਿਹਾੜਾ ਬਾਬਾ ਦੀਪ ਸਿੰਘ ਦਾ ਤੇ ਕੇਕ ਕੱਟਿਆ ਜਾ ਰਿਹਾ। ਹੈਪੀ ਬਰਥਡੇ ਟੂ ਯੂ ਬਾਬਾ ਦੀਪ ਸਿੰਘ ਜੀ। ਖੰਡੇ ਵਾਹੁਣ ਵਾਲੀ ਕੌਮ, ਲੜਦੀਆਂ ਫੌਜਾਂ ਬੈਠੀਆਂ, ਖੰਡੇ ਵਾਹੁਣ ਵਾਲੀ ਫੌਜ, ਕੜਾਹ ਪ੍ਰਸ਼ਾਦ ਨੂੰ ਕਿਰਪਾਨ ਭੇਟ ਕਰਨ ਵਾਲੀ ਕੌਮ, ਕੇਕ ਵੰਡ ਕੇ ਤੇ ਪੈਸੇ ਦੀ ਬਰਬਾਦੀ ਕਰਨ ਦੇ ਆ ਕੇ ਖਲੋਤੀ। ਇਹ ਬਰਬਾਦੀ ਆ, ਹੋਰ ਕੱਖ ਨਹੀਂ। ਇਹ ਨਾ ਸਮਝੋ ਵੀ ਮੈਂ ਲੰਗਰਾਂ ਤੋਂ ਵਿਰੋਧੀ ਆ। ਮੈਂ 3 ਪੀੜ੍ਹੀਆਂ ਹੋ ਗਈਆਂ ਜਿਹੜਾ ਲੰਗਰਾਂ ਚੋਂ ਪਲਣ ਡਿਆ। ਮੇਰਾ ਦਾਦਾ ਵੀ ਲੰਗਰਾਂ ਚੋਂ ਪਲਿਆ ਸੀ, ਮੇਰਾ ਪਿਓ ਵੀ ਲੰਗਰਾਂ ਚੋਂ ਪਲਿਆ ਸੀ। ਮੈਂ ਵੀ ਮਹੀਨੇ 'ਚ 28 ਦਿਨ ਰੋਟੀ ਲੰਗਰ ਚੋਂ ਹੀ ਖਾਂਦਾ। ਪਰ ਲੰਗਰ ਨੂੰ ਲੰਗਰ ਵਾਂਗੂ ਵਰਤੋ। ਲੰਗਰ ਨੂੰ ਢਿੱਡ ਭਰਨ ਤੱਕ, ਰੱਜਿਆਂ ਨੂੰ ਰਜਾਉਣ ਤੱਕ ਸੀਮਤ ਨਾ ਰਹੋ। ਉਹ ਜਿਹੜਾ ਮਹੰਤ ਹੈ ਨਾ ਨਨਕਾਣਾ ਸਾਹਿਬ ਦਾ, ਨਰੈਣ ਦਾਸ, ਜਦੋਂ ਗੱਫੇ ਚੜੇ ਖੁੱਲੇ, ਦਿਮਾਗ ਇਹ ਲੱਗਿਆ। 2 ਔਰਤਾਂ ਉਹਨੇ ਸ਼ਰੇਆਮ ਨਨਕਾਣਾ ਸਾਹਿਬ ਦੇ ਅੰਦਰ ਰੱਖੀਆਂ, ਇੱਕ ਮਰਾਸਣ ਤੇ ਇੱਕ ਦੂਜੀ, ਤੇ ਛਾਤੀ ਤੇ ਹੱਥ ਮਾਰ ਕੇ ਕਹਿੰਦਾ, ਸਿੱਖੋ ਤੁਹਾਡੇ ਗੁਰੂ ਨਾਨਕ ਦਾ ਘਰ ਆ, ਜੋ ਮਰਜ਼ੀ ਮੈਂ ਕਰ ਸਕਦਾ, ਜੇ ਰੋਕ ਕੇ ਵਿਖਾ ਸਕਦੇ ਜਦੋਂ ਰੋਕੋ। ਮਹੰਤ ਨਰੈਣ ਦਾਸ ਦੀਆਂ 2 ਕਰਤੂਤਾਂ ਮੈਂ ਦੱਸੂਗਾ, ਜਿਹਨੂੰ ਸੁਣ ਕੇ ਤੁਹਾਨੂੰ ਸਮਝ ਲੱਗ ਜੂ ਵੀ ਇਹ ਗੁਰਦਾਰੇ ਕਿੰਨੇ ਮਹਿੰਗੇ ਭਾਅ ਸਾਨੂੰ ਮਿਲੇ ਆ। ਗੁਰਦਾਰੇ 'ਚ ਜਾਓ ਤੇ ਬੜਾ ਭਾਵਨਾ ਤੇ ਭਰੋਸੇ ਨਾਲ ਮੱਥਾ ਟੇਕਣ ਜਾਓ, ਭਾਵੇਂ ਪਿੰਡ ਦਾ ਵਾ ਤੇ ਭਾਵੇਂ ਦੂਰ ਦਾ ਵਾ। 2 ਕਰਤੂਤਾਂ ਦੱਸੂ ਮੈਂ ਮੰਤਰੀ। ਇੱਕ ਸਿੰਧੀ ਜੱਜ ਹੋਇਆ ਰਿਟਾਇਰ, ਪਰਿਵਾਰ ਨਾਲ ਮੱਥਾ ਟੇਕਣ ਆ ਗਿਆ। ਮੰਤਾਂ ਦੇ ਕੋਲ ਕਹਿੰਦਾ ਜੀ ਰਾਤ ਪੈ ਗਈ ਆ, ਮੈਨੂੰ ਕਮਰਾ ਦੇ ਦਿਓ। ਉਹਨਾਂ ਕਮਰਾ ਦੇ ਦਿੱਤਾ। ਜਦੋਂ ਕਮਰਾ ਖੋਲਿਆ ਅੰਦਰ ਹਨੇਰਾ ਸੀ। ਮੰਤ ਨੂੰ ਕਹਿੰਦਾ ਜੀ ਕੋਈ ਦੀਵਾ ਮੋਮਬੱਤੀ ਕੋਈ ਚਾਨਣ। ਮੰਤ ਕਹਿੰਦਾ ਆਪਣੀਆਂ ਕੁੜੀ ਨੂੰ ਨਾਲ ਘੱਲ ਦੇ, ਨਿੱਕੀ ਜੀ ਕੁੜੀ ਸੀ 12 ਕੁ ਸਾਲ ਦੀ, ਕੁੜੀ ਨਾਲ ਘੱਲ ਦੇ, ਦੀਵਾ ਦੇ ਦਿੰਦੇ ਆ। ਨਨਕਾਣਾ ਸਾਹਿਬ ਦੇ ਅੰਦਰ ਅਖੰਡ ਪਾਠੀ ਪੜ੍ਹਦਾ ਸੀ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਉਧਰ ਮਹੰਤ ਦੇ ਮੁੰਡਿਆਂ ਨੇ ਉਸ ਜੱਜ ਦੀ 12 ਸਾਲਾਂ ਦੀ ਕੰਨਿਆ ਦੇ ਨਾਲ ਉਹ ਕੀਤਾ ਜਿਹੜਾ ਮੈਂ ਸਟੇਜ ਤੋਂ ਕਹਿਣ ਤੋਂ ਡਰਦਾ ਹਾਂ। ਪਿੰਡ ਜੜਾ ਵਾਲੇ ਤੋਂ 6 ਬੀਬੀਆਂ ਆਈਆਂ ਮੱਥਾ ਟੇਕਣ। ਉਹ ਬੀਬੀਆਂ ਲੱਭੀਆਂ ਹੀ ਨਹੀਂ ਕਿੱਥੇ ਆਈਆਂ ਤੇ ਕਿੱਥੇ ਗਈਆਂ। ਮੰਤਾਂ ਨੇ ਕਿੱਥੇ ਮਾਰ ਦਿੱਤੀਆਂ, ਕਿੱਥੇ ਖਪਾ ਦਿੱਤੀਆਂ। ਪਹਿਲੀ ਵਾਰ ਹੋਇਆ ਕਿ ਗੁਰੂ ਨਾਨਕ ਦਾ ਗੁਰਪੁਰਬ ਹੋਵੇ ਤੇ ਨਨਕਾਣਾ ਸਾਹਿਬ ਦੇ ਵਿਹੜੇ ਦੇ ਵਿੱਚ ਵੇਸਵਾ ਨੱਚੇ। ਪਹਿਲੀ ਵਾਰ ਹੋਇਆ। ਮੰਤ ਨੇ ਨਚਾਈ, ਕਹਿੰਦਾ ਨਚਾਵਾਂਗੇ ਲੋਕ ਕੇ ਖਾਵੇ ਸਾਰੇ। ਪੰਥ ਨੇ ਇੱਕ ਫੈਸਲਾ ਕੀਤਾ ਵੀ 5-6 ਮਾਰਚ ਨੂੰ ਮੰਤ ਨੂੰ ਰੋਕਣ ਵਾਸਤੇ ਇੱਕ ਵੱਡਾ ਇਕੱਠ ਕਰਨਾ ਨਨਕਾਣਾ ਸਾਹਿਬ। ਉਹਦੇ ਕੋਲੋਂ ਨਨਕਾਣਾ ਸਾਹਿਬ ਦੀਆਂ ਚਾਬੀਆਂ ਆਪਾਂ ਲੈ ਲੈਣੀਆਂ ਵਾ। ਤੇ ਕਰਤਾਰ ਸਿੰਘ ਝੱਬਰ ਦੀ ਡਿਊਟੀ ਲਾਈ ਵੀ ਤੂੰ ਮੰਤ ਨਾਲ ਗੱਲ ਕਰ, ਜੇ ਗੱਲੀ ਬਾਤੀ ਚਾਬੀਆਂ ਦੇ ਦੇਵੇ ਤੇ ਹੋਰ ਕੀ ਚਾਹੀਦਾ। ਕਰਤਾਰ ਸਿੰਘ ਝੱਬਰ ਆਇਆ, ਉਹਨੇ ਮਹੰਤ ਨੂੰ ਆਖਿਆ ਵੀ ਗੁਰਦੁਆਰਾ ਨਨਕਾਣਾ ਸਾਹਿਬ ਦੀਆਂ ਚਾਬੀਆਂ ਦੇ ਜਾ। ਆਪਣੀ ਜੇਬ 'ਚ ਹੱਥ ਮਾਰ ਕੇ ਕਹਿੰਦਾ ਵੀ ਚਾਬੀਆਂ ਹੁਣੇ ਚੁੱਕੋ। ਨਰੈਣੂ ਮੰਤ ਕਹਿੰਦਾ ਆ ਚਾਬੀਆਂ ਚੁੱਕੋ, ਪਰ ਸ਼ਰਤਾਂ ਮੇਰੀਆਂ 3 ਆ, ਜੇ 3 ਦੇ ਕੰਮ ਕਰ ਜੋ ਤੇ ਹੁਣੇ ਗੁਰਦੁਆਰਾ ਛੱਡਿਆ ਸਮਝੋ। ਕਹਿੰਦੇ ਕੀ? ਕਹਿੰਦਾ ਪਹਿਲੀ ਤੇ ਗੱਲ ਇਹ, ਮੈਨੂੰ ਗੁਰਦੁਆਰੇ ਦਾ ਮੰਤ ਬਣਿਆ ਰਹਿੰਦਾ। ਕਰਤਾਰ ਸਿੰਘ ਝੱਬਰ ਕਹਿੰਦਾ ਦੂਜੀ? ਕਹਿੰਦਾ ਦੂਜੀ ਗੱਲ ਇਹ ਕਿ ਵੀ ਐਸ ਗੁਰਦੁਆਰੇ ਨਨਕਾਣਾ ਸਾਹਿਬ ਦੀ ਜਾਇਦਾਦ ਵਿੱਚੋਂ ਥੋੜਾ ਜਿਹਾ ਹਿੱਸਾ ਮੇਰੇ ਨਾਂ ਤੇ ਲਾ ਦਿਓ। ਕਰਤਾਰ ਸਿੰਘ ਝੱਬਰ ਕਹਿੰਦਾ ਤੀਜੀ? ਕਹਿੰਦਾ ਤੀਜੀ ਸ਼ਰਤ ਇਹ ਆ ਕਿ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਤੁਸੀਂ ਜਿਹੜੀ ਸ਼੍ਰੋਮਣੀ ਕਮੇਟੀ ਬਣਾਈ ਆ, ਮੈਨੂੰ ਉਸ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾ ਲਓ। ਕਰਤਾਰ ਸਿੰਘ ਝੱਬਰ ਕਹਿੰਦਾ ਪਹਿਲੀਆਂ ਦੋਵੇਂ ਮੰਨੀਆਂ, ਲੈ ਦੇ ਚਾਬੀਆਂ, ਤੈਨੂੰ ਕੱਢਦੇ ਨਹੀਂ, ਹਿੱਸਾ ਜਿੰਨਾ ਮੰਗੇ ਉਹਨਾਂ ਦੇ ਦਿਆਂਗੇ। ਪਰ ਜੇ ਤੂੰ ਇਹ ਆਖੇ ਵੀ ਮੈਨੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾ ਲਓ, ਤੇਰੀਆਂ ਤੇ ਨਾ ਉਹ ਕਰਤੂਤਾਂ ਨੇ ਤੇ ਨਾ ਤੇਰੇ ਉਹ ਲੱਛਣ ਨੇ ਕਿ ਤੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣ ਜਾਵੇ। ਐਡਾ ਸਤਿਕਾਰ ਸੀ ਕਦੀ ਸ਼੍ਰੋਮਣੀ ਕਮੇਟੀ ਮੈਂਬਰ ਦਾ। ਅੱਜ ਕਿੰਨਾ ਕੁ ਸਤਿਕਾਰ ਆ, ਕਿਉਂਕਿ ਪੰਥ ਨੂੰ ਦੇਣ ਕੋਈ ਨਹੀਂ ਹੈ।
किन्ने क अमृत संचार श्रोमणी कमेटी मैंबर कराउण लए, प्रचारकां नूं डाह छड्डिया, प्रचारकां नूं डाह छड्डिया। प्रचारक विचारे पिंडों पिंडी बंदे इकट्ठे करदे मर जांदे आ ते श्रोमणी कमेटी मैंबर 15 दिनां बाद आ के फोटो वड्डी करा के अखबार च लवा दिंदा। बड़ा प्रचार कीता जी मैं। कोई 5-4% होणगे जिहड़े सच्चे मनो करदे आ, बाकी मेरे वर्गे फोटो वाला ही महकमा सारा फोटोआं लवाओ। करतार सिंह झब्बर ने आख्या महंत हां गल्लां नहीं मन्नियां। महंत ने गल की अंग्रेजां नाल। अंग्रेज कहंदे भी तू की चाहुंदा? वो कहंदा 5-6 मार्च नूं मेरे को गुरुद्वारा छडाउणा ते मैं चाहुंदा भी मैं सारे मार देणे जिन्ने आए गुरुद्वारा छडाउणा। अंग्रेज कहंदे लै सजना अहीं तेरी पेठ ते जिन्ने मारने बंदे मार ला। पता लगा करतार सिंह झब्बर नूं ते लक्ष्मण सिंह तारूवाली कि 5-6 मार्च को जिहड़ा ननकाना साहिब च इकट्ठ होना वा, महंत ने सारी सिख लीडरशिप खत्म कर देनी आ। क्यों ना होवे 5-6 मार्च तो पहला ननकाना साहिब दे उत्ते अहीं कब्जा कर लईए, बंदे भी मरनों बच जाणगे ते गुरुद्वारा ननकाना साहिब साडे कब्जे विच आ जाऊगा। क्यों? क्योंकि 2 दिन वास्ते महंत ने ननकाना साहिब चों बाहर किसी काम लई लाहौर जाना सी ते पंथ ने फैसला किया कि ओदी गैर मौजूदगी दे विच गुरुद्वारा ननकाना साहिब ते कब्जा किया जाऊगा। ते फैसला 2 बंदियां ने किया, करतार सिंह झब्बर ते लक्ष्मण सिंह तारूवाली ने। इस गल नूं गुप्त रखिया जावे, बाकी लीडरशिप नूं ना दस्सिया जावे, क्योंकि उन्हां 5-6 मार्च नूं जाना, अहीं 20 फरवरी नूं जाके ते ननकाना साहिब ते कब्जा कर लेना। पर सिखां नूं की पता सी कि महंत की करके बैठा। उन्हें 1 नंबर के बदमाश ननकाना साहिब के अंदर लिया, रिहाना, रांझा, शिंदी वर्गे बदमाश। उन्हें लकड़ का बूहा ला के उत्थे लोहे का बूहा फिट कर दिता ननकाना साहिब। वर्मे दे नाल मोरियां करा दित्तियां, जिन्हां ने बंदूकां नाल घेर घेर के सिख मारने सी। टकुए, गंडासियां, छबियां, 14 पीपे मिट्टी दे तेल दे उन्हें अंदर मंगाई। 50 मन लकड़। तुसीं आखोगे लकड़ की करनी आ? ये अंग्रेजां ने कहा सी महंत नूं, बंदा भावें 100 मार दे, बंदा भावें 400 मार दे, पर लाश ना कोई लभे। ते महंत ने 50 मन लकड़ां इस करके छडाइयां सी तां जो उन्हां दे विच नाल दी नाल भुन भुन के ते सिख खत्म करी जाणे आ। लाशां मैं लभण नहीं देणीआं। लाशां हुण जथा तुरिया लक्ष्मण सिंह तारूवाली दा पिंड तारूवाली दे विचों गुरुद्वारा ननकाना साहिब प्रबंध कौम दे हत्थां च आ जावे। एक जथा तुरना वा गुरुद्वारा सच्चा सौदा, जिन्हों आपां खरा सौदा भी कहने आ, चूड़खाने तो करतार सिंह झब्बर दा तुरना। ये जथे मिठी तरीक तो पहला इस करके तुरन लगे आ, इस करके क्योंकि लक्ष्मण सिंह तारूवाली नूं ते करतार सिंह झब्बर नूं इह सी कि महंत ने 2 दिन किते बाहर जाना। महंत चलिया भी सी। जदों लाहौर जाण वास्ते वो ननकाना साहिब दे स्टेशन तो ट्रेन विच बैठा ना, उत्थे एक मीरजादी आई, मरासन आई, उहदा नाम सी जिउणी। उहने महंत पछाण लिया। हैगे आ 20 मिनट। ये भी आइडिया जा ही होता ना भी समाप्ति कर दो शायद। चलो कर दिया सर। तुसीं पहला बात एक बार सारी संगत हाथ जोड़ के आखो नानक नाम चढ़दी कला, तेरे पाने सरबत दा भला। उस जिउणी नां दी औरत ने एक गल आखी। वो महंत नूं कहंदी किधर चलिया? कहंदा मैं लाहौर। वो कहंदी तू लाहौर तुर जा, ननकाना साहिब दा कब्जा लैण वास्ते सिंघां दा जथा पुੱਜੇ आने पहुंच चुका। महंत उदों ही गड्डी चों उतर गया। हुण सिंघां दे भाणे भी महंत हैगा नहीं गुरुद्वारे च, महंत गया ही नहीं। महंत गुरुद्वारे आ गया। उन्हें आउंदे सार अपने बदमाशां नूं आख्या, बदमाशो जिहड़ा दिन डीकदे सी दिन आ गया, तैयारी कर लो, जो खाना खा लो, जो पीना पी लो, खुली छुट्टी है तुहानू। टकुए, गंडासियां, छबियां तिखियां कर लो। इस ननकाना साहिब के अंदर लहू के छप्पड़ वगने चाहिए, लहू के दरिया वगने चाहिए। बंदा एक नहीं छड्डना।
पता लगा मास्टर तारा सिंह ने तेजा सिंह समुंदरी नूं भी अहीं 5-6 मार्च रखी आ, पर करतार सिंह झब्बर ते लक्ष्मण सिंह धारोवाली तरीक तो पहलां तुर पे आ। उन्होंने करतार सिंह झब्बर नूं चिट्ठी पा के रोक दिता ते करतार सिंह झब्बर कहंदा मैनूं ते रोक लिया जे पर लक्ष्मण सिंह धारोवाली नूं किहड़ा रोकूं, ओहदे तुर पिया। सरदार वरियाम सिंह ने छाती ते हत्थ मार के आखा मैं रोकूंगा। सारी रात नाका ला के ते लक्ष्मण सिंह धारोवाली नूं लभदा रहा, ਡੀਕਦਾ रहा, पर लक्ष्मण सिंह धारोवाली दा ओहदे नाल टाकरा ही ना होया। आखिरकार लक्ष्मण सिंह धारोवाली 20 फरवरी की सवेर नूं अपने शहीदां सिंघां दा एक परवानियां दा जथा लैके ननकाना साहिब दे बिल्कुल सामने आ गया ते वरियाम सिंह नूं उदों लभ पिया। कहंदे वरियाम सिंह ने भज के आ के ते मगरों जफ्फी पाई, भज के मगरों जफ्फी पाई। लक्ष्मण सिंह धारोवाली नूं कहण लगा जथेदारा करतार सिंह झब्बर रुक गया वा, पंथ ने तुहाडे नां ते चिट्ठी पाई आ भी तुसीं ननकाना साहिब च नहीं जाओगे, महंत आ गया वा ते महंत ने तैयारी वड्डी कर ली आ। कहंदे लक्ष्मण सिंह धारोवाली ने वरियाम सिंह की जफ्फी इदां खोल के ना उन्हें आखा जे पंथ का हुक्म है तो रुक जाने आ, पर जिहड़े मेरे नाल आए इन्हां नूं पुछ लईए। उत्थे खलोता सी छोटा जथेदार टहल सिंह, वो कहंदा जी एक चिट्ठी पढ़ के रुक जाइए, फिर गुरु ग्रंथ साहिब कुछ भी ना होया। जिहड़ी अरदास करके तुरे आ उस अरदास का कोई मुल नहीं। चिट्ठी आई है परवान है, पर अरदास की सानू पछाण नहीं होना चाहिए। इन्ना अदब सी कदी गुरु ग्रंथ साहिब महाराज की बाणी का ते गुरु ग्रंथ साहिब दे अगे कीती अरदास का। शायद खुआर ही इसे करके हो रहा है, ना साडियां अरदासां हो जिहियां रहियां ते ना साडी भावना हो जी रही। तुहाडे चों जिन्हां दा अज भी भरोसा वा वो गुरु दे कोलों झोलियां भर के खड़दे आ, साडे अरगे कई गल्लां ही सुणा जांदे आ, एक वारी भी झुक के सच्चे मनो अरदास नहीं कर सकदे। ते शायद साडी लीडरशिप ने साडी बेड़ी डोबी भी इसे करके आ। कदी साडी लीडरशिप गुरु ग्रंथ साहिब तो 1 इंच नहीं सी बाहर जांदी हुंदी। अज गुरु ग्रंथ साहिब दी मनदा कौन आ? अकाल तख्त दी मनदा कौन है? अकाल तख्त भी छिक्के टंगदा, अकाल तख्त के हुक्म भी छिक्के टंगते। जहेदार नूं अगले शरेआम कह दिता तेरा हुक्म आ, इस 4 दीवारी तक है, बाहर नहीं चलता। जहेदार ने कलप के आख्या भी मैं समझदा हाँ अकाल तख्त का हुक्म सारी दुनिया ते चलदा। साडा पट्ठा इन्हां बंदियां ने बिठाया। मैं फिर कह दियां जथेबंदियां ये जिहड़ियां संस्थावां सी साडियां पूजणयोग सी, पर प्रबंध उन्हां बंदियां नूं दे दित्ता जिन्हां कोल ना बाणी है ते ना बाणा है ते ना गुरु दा डर पाओ। कहंदे लक्ष्मण सिंह धारोवाली चला गया अंदर ते जथा सारा नाल सी। जदों बूहे दे लागे गया ना उन्हां विच एक निक्का जिहा बच्चा सी दरबारा सिंह, वो अपने प्यो दी उंगल फड़ के तुरिया जांदा सी केर सिंह ते घरों आया सी शहीद होण वास्ते, क्योंकि उहने उहदी मां नहीं सी हैगी ते दादी दे कोलों कदी निक्के जिहे ने सुनिया सी भी साहिबजादे शहीद होए आ। ते जदों बच्चे दे दिमाग ते कोई गल फिट हो जाए बच्चा छड्डदा नहीं, वो कहंदा दादी मां हुण मरना नहीं आ बस शहीद होना। लक्ष्मण सिंह धारोवाली ने आख्या सी केर सिंह बच्चा मोड़ दे, ते बच्चा अपने प्यो की लत्त नूं चंबड़ के कहंदा नहीं बापू शहीद होण तुरिया, मैं तो दादी नूं रोज कहना शहीद होना, हुण ओहदे भाणे भी शहीदी कोई होर चीज है, कहंदा मैं शहीद होना है। हुण सारे चले गए अंदर, सवेर दे वजे सी 6। संतोख दास महंत बैठा महाराज की ताबिया। लक्ष्मण सिंह धारोवाली ने कालर तो फड़ के खिंच के आखा छड्ड महाराज की ताबिया। संतोख दास उठ गया, लक्ष्मण सिंह धारोवाली महाराज की ताबिया बह गया। जिद्दां तुसीं बैठे हो 200 के करीब सिंघां दा जथा भी बह गया। संतोख दास भज्जा ते उन्हें भज के जाके महंत दा दरवाजा खड़का के आख्या, कहंदा नारायण दास जी सिंह आगे जे बदला लैण वास्ते। बस सौंदी देर सी, नारायणू मार के छाल अपने मंजे तो उठिया, भगवे कपड़े, खुलियां चटावां उहदियां मोढियां तक, मत्थे ते लगा टिक्का, गले च रुद्राक्ष दी माला। उन्हें कोल पए प्याले दे विचों एक भर के गिलास शराब दा पीता ते भज के ननकाना साहिब दीयां पौड़ियां चबारे दीयां उतरिया ते नाल ही आवाज मार के कहंदा ओ साथियो निकलो बाहर। आगे जे अगले गुरुद्वारा लैण वास्ते ते चंगी तरह चाबियां दे के तोड़ लईआं। लक्ष्मण सिंह धारोवाली ने जथे नूं आख्या सिंघो कोई बंदा को हाथ नहीं चुकदा, शांति नाल बैठे रहो। बदमाश अंदर आए, कंडासियां टकुए हत्थां च फड़े, जिथे जेदे वजदी उत्थे मारे। वेखदियां वेखदियां ननकाना साहिब दा अंदर खून दे नाल नालों लाल हो गया। मैं पढ़ के हैरान होया महंतां दा दिमाग कित्थों
तक हिलिया सी। देवा राम महंत शहीद होए ਸਿੰਘਾਂ ਦਾ ननकाना साहिब ਦੇ अंदर ਜ਼ਬਾਨ ਨਾਲ लहू ਚੱਟ ਰਿਹਾ ਸੀ, खून ਚੱਟ ਰਿਹਾ ਸੀ। ਧੂ ਧੂ ਕੇ ਖੜੇ ਗਏ ਬਾਹਰ। ਇੱਕ ਬੱਚਾ ਤਾਪਿਆਂ ਦੇ ਥੱਲੇ ਕੱਢ ਕੇ ਬਲ ਦੇ ਆਵੇ ਚ ਸੁੱਟ ਕੇ ਜਿਉਂਦਾ ਸਾੜਿਆ ਗਿਆ। ਤੇ ਉਹ ਜਿਹੜਾ ਦਰਬਾਰਾ ਸਿੰਘ ਸੀ ਨਾ, ਉਹਨੂੰ ਵੀ ਧੂ ਕੇ ਲਈ ਜਾਂਦਾ ਸੀ ਮੰਤਰ। ਆ ਤੈਨੂੰ ਮਾਰਾਂ, ਉਹ ਕਹਿੰਦਾ ਸੀ ਸ਼ਹੀਦ ਹੋਣਾ, ਕਹਿੰਦਾ ਆ ਤੈਨੂੰ ਸ਼ਹੀਦ ਕਰਾਂ। ਜਦੋਂ ਲਈ ਜਾਵੇ ਰਾਜ ਦੇ ਪਿਓ ਦੀ ਲਾਸ਼ ਪਈ ਸੀ ਕੇਰ ਸਿੰਘ ਦੀ। ਕਹਿੰਦਾ ਮੇਰਾ ਬਾਪੂ ਹੀ। ਕਹਿੰਦਾ ਤੇਰਾ ਬਾਪੂ ਹੈ? ਕਹਿੰਦਾ ਹਾਂ। ਮੰਤ ਕਹਿੰਦਾ ਬਾਪੂ ਨਾਲ ਮਿਲਾਵਾਂ? ਕਹਿੰਦਾ ਕਿੱਦਾਂ? ਉਸ 12 ਕੁ ਸਾਲ ਦੇ ਬੱਚੇ ਨੂੰ ਉਹਦੇ ਪਿਓ ਦੀ ਛਾਤੀ ਤੇ ਪਾਇਆ ਤੇ ਪਹਿਲਾ ਭਰਵਾ ਵਾਰ ਟਕੂਏ ਦਾ ਕੀਤਾ, ਬੱਚੇ ਦਾ ਸਿਰ ਵੱਢ ਕੇ ਵੱਖ ਕਰ ਦਿੱਤਾ। ਨਿੱਕੇ ਨਿੱਕੇ ਟੋਟੇ ਕੀਤੇ ਉਸ ਬੱਚੇ ਦੇ। ਉਸ ਬੱਚੇ ਨੇ ਸੀ ਨਾ ਆਪਣੀ ਜ਼ੁਬਾਨ ਤੋਂ ਆਖੀ, ਉਹਨੂੰ ਬਲ ਦੇ ਆਵੇ ਚ ਸੁੱਟ ਦਿੱਤਾ। ਉੱਥੇ ਇੱਕ ਬਜ਼ੁਰਗ ਸਿੰਘ ਸੀ, ਗੰਡਾਸੀਆਂ ਦੇ ਨਾਲ ਵੱਢਿਆ ਗਿਆ ਤੇ ਧੂ ਕੇ ਉਹਨੂੰ ਸਾੜਨ ਵਾਸਤੇ ਲਈ ਜਾਵੇ ਮੰਤ। ਉਹਨੇ ਯਕਦਮ ਆਪਣੇ ਪਜਾਮੇ ਨੂੰ ਹੱਥ ਮਾਰਿਆ। ਮੰਤ ਡਰ ਗਿਆ। ਜਦੋਂ ਡਰ ਗਿਆ ਤੇ ਸਿੰਘ ਕਹਿੰਦਾ ਡਰਨਾ, ਮੈਂ ਤੈਨੂੰ ਜਾਣਦਾ, ਤੂੰ ਸਾਡੇ ਪਿੰਡਾਂ ਦੇ ਲੱਗਦਾ ਵਾ, ਡਰਨਾ, ਮੈਂ ਤੈਨੂੰ ਕੁਝ ਨਹੀਂ ਕਹਿੰਦਾ। ਉਹ ਕਹਿੰਦਾ ਪਜਾਮੇ ਨੂੰ ਹੱਥ ਕਿਉਂ ਲਾਉਣਾ? ਕਹਿੰਦਾ ਤੂੰ ਮੈਨੂੰ ਸਾੜ ਦੇਣਾ ਨਾ? ਕਹਿੰਦਾ ਹਾਂ। ਕਹਿੰਦਾ ਮੇਰੇ ਪਜਾਮੇ ਦੀ ਜੇਬ 'ਚ 5 ਰੁਪਈਏ ਆ ਤੇ ਉਹ ਮੇਰੇ ਕੰਮ ਨਹੀਂ ਆਉਣੇ ਤੇ ਸੜ ਜਾਣੇ ਨਾਲ। ਉਹ 5 ਰੁਪਈਏ ਕੱਢ ਕੇ ਤੇ ਆਪਣੀ ਜੇਬ 'ਚ ਪਾ ਲਾ ਤੇ ਜਾਣ ਲੱਗਿਆ ਨਿਆਣਿਆਂ ਵਾਸਤੇ ਕੁਝ ਨਾ ਕੁਝ ਲੈ ਕੇ ਜਾਵੀਂ। ਸ਼ੌਂਕ ਨਾ ਦੱਸੀ ਮੈਂ ਅਕਾਲੀ ਵੱਡੇ ਸੀ ਅੱਜ। ਆ ਸੀ ਕਦੀ ਤੁਹਾਡੇ ਵੱਡਿਆਂ ਦਾ ਕਿਰਦਾਰ। ਅੱਜ ਤੇ ਨੋਟ ਇਕੱਠੇ ਕਰਨੇ, ਭਾਵੇਂ ਜਾਣ ਦਾ ਚਿੱਟਾ ਕਿਉਂ ਨਾ ਇਹਨਾਂ ਨੂੰ ਵੇਚਣਾ ਪੈ ਜਾਵੇ। ਵੇਚੀ ਜਾਂਦੇ ਆ ਧੜਾ ਮਾਰਨੇ ਪੈ ਜਾਣ। ਜਿੰਨੇ ਮਾਵਾਂ ਦੇ ਪੁੱਤ ਬੇਅਦਬੀ ਕਰਾਉਣ, ਜੋ ਮਰਜ਼ੀ ਕਰਾਈ ਜਾਓ, ਬਸ ਪੈਸਾ ਇਕੱਠਾ ਕਰਨਾ ਚਾਹੀਦਾ। 90% ਦਾ ਇਹ ਹਾਲ ਆ, ਕੋਈ 2-4% 5% ਬਚਿਆ ਹੋਊਗਾ। ਵਾਰੀ ਆਈ ਲਛਮਣ ਸਿੰਘ ਧਾਰੋਵਾਲ ਦੀ, ਗੰਡਾਸੀ ਸਿਰ ਦੇ ਵਿੱਚ ਮਾਰੀ ਗਈ। ਲਛਮਣ ਸਿੰਘ ਧਾਰੋਵਾਲ ਦੇ ਸਿਰ ਚੋਂ ਖੂਨ ਦੇ ਫੁਹਾਰੇ ਚੱਲੇ। ਕੇਸਾਂ ਤੋਂ ਫੜ ਕੇ ਨਾ ਧੂ ਕੇ ਉਹਨੂੰ ਬਾਹਰ ਲੈ ਆਇਆ। ਦੋਵੇਂ ਲੱਤਾਂ ਘੁੱਟ ਕੇ ਬੰਨ ਕੇ ਤੇ ਜੰਡ ਦੇ ਉੱਤੋਂ ਦੀ ਰੱਸਾ ਪਾ ਕੇ ਤੇ ਜੰਡ ਨਾਲ ਬੰਨ ਦਿੱਤਾ ਲਛਮਣ ਸਿੰਘ ਧਾਰੋਵਾਲੀ। ਹੁਣ ਬਾਹਾਂ ਠਾਹ ਲਮਕੀਆਂ ਸੀ, ਕੇਸ ਉਹਦੇ ਥੱਲੇ ਖੁੱਲੇ ਸੀ। ਅੱਜ ਸਾਡੇ ਨਿਆਣਿਆਂ ਨੂੰ ਮਿਰਜੇ ਵਾਲਾ ਜੰਡ ਦੇ ਚੇਤੇ ਆ, ਲਛਮਣ ਸਿੰਘ ਧਾਰੋਵਾਲੀ ਨੂੰ ਜੰਡ ਦੇ ਚੇਤੇ। ਮਿਰਜਾ ਮਾਰਿਆ, ਸਹੀ ਮਾਰਿਆ। ਜਿਹੜਾ ਮਾਮੇ ਦੀ ਧੀ ਕੱਢ ਕੇ ਲੈ ਆਊਗਾ ਉਹ ਅਗਲਿਆਂ ਹਾਰ ਪਾਉਣੇ ਸੀ, ਕੁੱਤੇ ਦੀ ਮੌਤੇ ਮਾਰਨਾ ਸੀ। ਪਰ ਅਸੀਂ ਆਖਿਆ ਮਿਰਜਾ ਹੀਰੋ ਆ, ਮਿਰਜਾ ਫਲਾਣਾ ਮਿਰਜਾ ਤੁਰਿਆ ਆਉਂਦਾ ਹੀ ਮਿਰਜਾ ਬਣਨਾ। ਜਿਹੜਾ ਮਾਮੇ ਦੀ ਧੀ ਨੂੰ ਘਰੋਂ ਕੱਢ ਲਿਆ ਉਹ ਕਦਾ ਹੀਰੋ ਹੋਇਆ? ਤੁਹਾਡਾ ਹੀਰੋ ਸੀ ਲਛਮਣ ਸਿੰਘ ਧਾਰੋਵਾਲੀ। ਜੰਡ ਨਾ ਬੰਨਿਆ, ਕੋਲ ਬੈਠਾ ਨਰੈਣੂ ਮਹੰਤ ਕਹਿੰਦਾ ਲਛਮਣ ਕਿੰਨਾ ਖੂਨ ਤੇਰਾ ਡੁੱਲ ਗਿਆ ਹੈ। ਤੇ ਝੂਲਦਾ ਸੀ ਜੰਡ ਦੇ ਨਾਲ ਮਰਦ ਤੇ ਆਵਾਜ਼ ਮਾਰ ਕੇ ਕਹਿੰਦਾ ਨਰੈਣੂ ਪਾਪੀਆ, ਜਿੰਨੇ ਤੂੰ ਪਾਪ ਕੀਤੇ ਸੀ ਖੂਨ ਤੋਂ ਬਿਨਾ ਇਹ ਦਰਬਾਰ ਧੁਪਣਾ ਵੀ ਨਹੀਂ ਸੀ, ਖੂਨ ਡੋਲਣਾ ਹੀ ਪੈਣਾ ਸੀ। ਉਹ ਕਹਿੰਦਾ ਅੰਗਰੇਜ਼ ਸਿਪਾਹੀਆਂ ਨੇ ਨਨਕਾਣਾ ਸਾਹਿਬ ਨੂੰ ਘੇਰਾ ਪਾ ਲਿਆ ਤੇ ਮੰਤ ਨੂੰ ਕਹਿ ਦਿੱਤਾ ਵੀ ਜਿਹੜੇ ਬਚੇ ਆ ਸਾੜ ਦੇ। ਬਚਣਾ ਨਹੀਂ, ਲੱਭਣਾ ਨਹੀਂ ਕੋਈ ਚਾਹੀਦਾ, ਸਾੜ ਦੇ ਜਿੰਨੇ ਸਾੜੇ ਜਾ ਸਕਦੇ। ਇਧਰੋਂ ਪੰਥ ਵਿੱਚ ਰੌਲਾ ਪੈ ਗਿਆ, ਜਥੇਬੰਦੀਆਂ ਭੱਜੀਆਂ, ਲੀਡਰਸ਼ਿਪ ਭੱਜੀ ਤੇ ਸਭ ਤੋਂ ਅੱਗੇ ਅੱਗੇ ਜਥੇਦਾਰ ਕਰਤਾਰ ਸਿੰਘ ਝੱਬਰ ਜਾਵੇ ਤੇ ਮਾਨੀ ਮਨ ਕਿਸਮਤ ਨੂੰ ਕੋਸੇ। ਮੈਂ ਕਿਉਂ ਖਲੋ ਗਿਆ ਚਿੱਠੀ ਪੜ੍ਹ ਕੇ? ਮੈਨੂੰ ਆਉਣਾ ਚਾਹੀਦਾ ਸੀ, ਇਹ ਆ ਗਿਆ, ਮੈਂ ਕਿਉਂ ਨਹੀਂ ਆਇਆ? ਕਹਿੰਦੇ 2200 ਬੰਦਾ ਸੀ ਉਹਦੇ ਕੋਲ ਤੇ ਕਰਤਾਰ ਸਿੰਘ ਝੱਬਰ ਘੋੜੇ ਤੇ ਸਵਾਰ ਸੀ। ਜਦੋਂ ਬਿਲਕੁਲ ਨਨਕਾਣਾ ਸਾਹਿਬ ਦੇ ਦਰਵਾਜ਼ੇ ਦੇ ਅੱਗੇ ਆਇਆ ਤੇ ਅੱਗੇ ਮਿਸਟਰ ਕਿੰਗ ਅੰਗਰੇਜ਼ ਖਲੋਤਾ ਸੀ। ਉਹ ਆਵਾਜ਼ ਮਾਰ ਕੇ ਕਹਿੰਦਾ ਕਰਤਾਰ ਸਿੰਘ ਤੁਸੀਂ ਅੰਦਰ ਨਹੀਂ ਜਾ ਸਕਦੇ ਅਜੇ। ਤੇ ਮਰਦ ਛਾਤੀ ਤੇ ਹੱਥ ਮਾਰ ਕੇ ਕਹਿੰਦਾ ਜਮਰਾਜ ਵੀ ਆ ਜੇ ਅੱਜ ਪੰਥ ਨੂੰ ਅੰਦਰ ਜਾਣ ਤੋਂ ਉਹ ਵੀ ਨਹੀਂ ਰੋਕ ਸਕਦਾ। ਇਤਿਹਾਸ ਕਹਿੰਦੇ ਵੀ ਮਿਸਟਰ ਕਿੰਗ ਨੇ ਆਪਣਾ ਰਿਵਾਲਵਰ ਕੱਢ ਕੇ ਨਾ, ਪਿਸਤੌਲ ਕੱਢ ਕੇ ਜਥੇਦਾਰ ਕਰਤਾਰ ਸਿੰਘ ਝੱਬਰ ਦੀ ਛਾਤੀ ਦੇ ਬਿਲਕੁਲ ਨੇੜੇ ਰੱਖਿਆ ਤੇ ਕਰਤਾਰ ਸਿੰਘ ਝੱਬਰ ਨੇ ਆਪਣੇ ਗਲਮੇ ਨੂੰ ਏਡੇ ਜ਼ੋਰ ਨਾਲ ਖਿੱਚਿਆ ਕਿ ਆਪਣੀ ਛਾਤੀ ਦੇ ਕੁੜਤੇ ਦੇ ਬਟਨ ਪਾੜ ਕੇ ਕਹਿੰਦਾ ਮਿਸਟਰ ਕਿੰਗ, ਜੇ ਮਾਂ ਦਾ ਦੁੱਧ ਪੀਤਾ ਤੇ ਸਰਦਾਰ ਦੀ ਛਾਤੀ 'ਚ ਗੋਲੀ ਮਾਰ ਫਿਰ ਤੈਨੂੰ ਦੇਖਾਂਗੇ। ਉਹ ਕਹਿੰਦਾ ਮੈਨੂੰ 5 ਮਿੰਟ ਦਿਓ। ਕਰਤਾਰ ਸਿੰਘ ਝੱਬਰ ਕਹਿੰਦਾ 5 ਮਿੰਟ? ਤੂੰ ਸਾਡੇ ਰੋਹ ਅੱਗੇ 1 ਮਿੰਟ ਕੱਢ ਜਾਵੇ ਬੜੀ ਗੱਲ ਆ। 2 ਮਿੰਟ ਤੋਂ ਵੱਧ ਸਮਾਂ ਨਹੀਂ ਤੇਰੇ ਕੋਲ ਹੈਗਾ। ਨਨਕਾਣਾ ਸਾਹਿਬ ਦੀਆਂ ਚਾਬੀਆਂ ਲਿਆ, ਇਹਦਾ ਫੂਕ ਕੇ ਰੱਖ ਦਿਆਂਗੇ ਸਾਰਾ ਕੁਝ ਅਸੀਂ। 2 ਮਿੰਟ ਤੋਂ ਪਹਿਲਾਂ ਨਨਕਾਣਾ ਸਾਹਿਬ ਦੀਆਂ ਚਾਬੀਆਂ ਲਿਆ ਕੇ ਤੇ ਪੰਥ ਦੇ ਹਵਾਲੇ ਕੀਤੀਆਂ। ਆ ਸੀ ਲੀਡਰਸ਼ਿਪ।
ਆ ਸੀ ਗੁਣ ਪਛਾਣ ਨਹੀਂ ਭੱਜੇ ਵੀ ਅੰਦਰ ਉਹ ਮਰ ਗਏ ਤੇ ਠੀਕ ਹੈ ਫਸੇ ਆ ਅਸੀਂ ਪਛਾਣ ਹੋ ਜਗੇ। ਅੱਜ ਤੇ ਕੰਮ ਅਸਤੀਫੀ ਹੋਇਆ ਪਿਆ। ਪਹਿਲਾਂ ਪ੍ਰਧਾਨ ਬਣਨ ਵਾਸਤੇ ਚਾਅ ਚੜਿਆ, ਜੇ ਹੁਣ ਬਿਪਤਾ ਪਈ ਆ ਤੇ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ। ਅਸਤੀਫੇ ਦੇਣਾ ਕਾਇਰਾਂ ਦਾ ਕੰਮ ਆ, ਹਿੰਮਤ ਆ ਤੇ ਹੁਣ ਖਲੋ, ਸਵਾਦ ਆ। ਪੰਥ ਤੁਹਾਡੇ ਨਾਲ ਆ, ਕੌਮ ਤੁਹਾਡੇ ਨਾਲ ਆ। ਅਸਤੀਫੇ ਦੇਣਾ ਸਾਡੇ ਖੂਨ ਵਿੱਚ ਨਹੀਂ ਸੀ ਹੈਗਾ। ਅੱਜ ਕੰਮ ਸਾਡੀ ਲੀਡਰਸ਼ਿਪ ਨੇ ਅਸਤੀਫਿਆਂ ਦੇ ਵਿੱਚ ਹੀ ਗਵਾ ਕੇ ਰੱਖ ਦਿੱਤਾ। ਲੱਤਾਂ ਤੇ ਭਾਰ ਪਾਉਂਦੇ ਤੇ ਮੁਸੀਬਤ ਦਾ ਕਰਦੇ ਮੁਕਾਬਲਾ। ਅਸਤੀਫੇ ਦੇ ਕੇ ਤੇ ਬਾਕੀਆਂ ਨੂੰ ਦੁਬਦਾ ਚ ਪਾ ਕੇ ਤੇ ਆਪ ਨਿਕਲ ਗਏ। ਆਵਾ ਫੋਲਿਆ ਗਿਆ, ਸ਼ਹੀਦਾਂ ਦੀਆਂ ਹੱਡੀਆਂ ਲੱਭੀਆਂ ਗਈਆਂ। ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ, ਟਾਈਮ ਹੋ ਗਿਆ। ਇੱਕ ਬਜ਼ੁਰਗ ਮਾਈ ਇੱਕ ਨਿੱਕੇ ਜਿਹੇ ਬੱਚੇ ਦਾ ਪੈਰ ਜਿਹੜਾ ਬਚ ਗਿਆ, ਬਾਕੀ ਸਾਰਾ ਸੜਿਆ ਸੀ, ਉਹ ਪੈਰ ਚੁੱਕ ਕੇ ਵਿਖਾਉਂਦੀ ਫਿਰ ਇਕੱਲੇ ਇਕੱਲੇ ਕਹਿੰਦੀ ਮੇਰਾ ਦਰਬਾਰਾ ਸਿੰਘ ਸ਼ਹੀਦ ਹੋ ਗਿਆ, ਮੇਰੇ ਪੋਤਰੇ ਦਾ ਪੈਰ ਜੇ। ਮੈਂ ਪਛਾਣਦੀ ਹਾਂ ਆਪਣੇ ਪੋਤਰੇ ਦੇ ਪੈਰ ਨੂੰ ਜੀ। ਮਾਂ ਮਰ ਗਈ ਸੀ ਨਿੱਕੀ ਜੀ, ਇਹ ਪੋਤਾ ਮੇਰੇ ਨਾਲ ਸੌਂਦਾ ਹੁੰਦਾ ਸੀ ਤੇ ਮੈਂ ਸਾਰੀ ਰਾਤ ਇਹਦੇ ਪੈਰ ਨੂੰ ਘੁੱਟਦੀ ਹੁੰਦੀ ਸਾਂ ਫੜ ਕੇ। ਜਦੋਂ ਮੇਰੇ ਨਾਲ ਬਹਿਣਾ ਇਹਨੇ, ਮੈਂ ਇਹਦਾ ਦੋਵੇਂ ਲੱਤਾਂ ਫੜ ਕੇ ਆਪਣੀ ਗੋਦੀ 'ਚ ਰੱਖ ਕੇ ਘੁੱਟਦੀ ਰਿਹਾ ਕਰਨਾ। ਇਹ ਮੈਨੂੰ ਪਤਾ ਵਾ ਮੇਰੇ ਪੋਤਰੇ ਦਾ ਪੈਰ ਆ। ਇੰਨਾ ਖੂਨ ਡੋਲ ਕੇ ਤੇ ਤੁਹਾਨੂੰ ਆ ਗੁਰਦੁਆਰੇ ਮਿਲਿਆ। ਦੀਵਾਨ ਤਦ ਲੱਗਦੇ ਆ ਜੇ ਕੌਮ ਨੇ ਸ਼ਹੀਦੀਆਂ ਦਿੱਤੀਆਂ ਵਾ। ਗੁਰਦੁਆਰਿਆਂ 'ਚ ਜਾਓ, ਵੱਡੇ ਅਸਥਾਨਾਂ ਤੇ ਜਾਓ, ਪਰ ਜਾਣ ਦਾ ਤਰੀਕਾ ਬਦਲੋ। ਇਹ ਨਹੀਂ ਵੀ ਟਰਾਲੀਆਂ ਦੇ ਉੱਤੇ ਲਾ ਕੇ ਵੱਡੇ ਵੱਡੇ ਡੀਜੇ ਧੜਮ ਕਰਾਈ ਜਾਓ। ਮੋਟਰਸਾਈਕਲਾਂ ਦੇ ਨਾਲੋਂ ਸਲੰਸਰ ਤੇ ਮੇਲਿਆਂ 'ਚ ਬਾਜੀਆਂ ਦੀ ਕਰਾਓ ਪਾ। ਯਾਦ ਰੱਖੋ, ਪਾਪਾਂ ਦੀ ਪੰਡ ਚੁੱਕ ਕੇ ਘਰ ਨੂੰ ਨਹੀਂ ਆ ਜਾਂਦੇ। ਮੈਂ ਤੇ ਉਹ ਵੀ ਬੰਦੇ ਵੇਖੇ ਜਿਹੜੇ ਗਏ ਦੇ ਅਨੰਦਪੁਰ ਸਾਹਿਬ, ਉਹਦੇ ਟਰਾਲੀ 'ਚ ਬਾਹਰ ਨੂੰ ਲੱਤਾਂ ਲਮਕਾ ਕੇ ਬੈਠੇ ਹੁੰਦੇ ਤੇ ਮੂੰਹ ਤੇ ਭੂਤ ਵਾਲਾ ਮਾਸਕ ਲਾਇਆ ਹੁੰਦਾ। ਜਿਹੜਾ ਅਨੰਦਪੁਰ ਜਾਣ ਲੱਗਿਆ ਭੂਤ ਵਾਲਾ ਮਾਸਕ ਲਾਊਗਾ, ਰੱਬ ਝੂਠ ਨਾ ਮਿਲਾਵੇ, ਅਗਲਾ ਜਨਮ ਭੂਤਾਂ ਦਾ ਲਊਗਾ। 100% ਗਰੰਟੀ ਹੈ। ਗੁਰੂ ਦੇ ਘਰ ਭਾਵੇਂ ਬਾਹਰ ਜਾਓ ਤੇ ਭਾਵੇਂ ਪਿੰਡ ਦੇ ਗੁਰਦੁਆਰੇ ਜਾਓ, ਇੰਨੀ ਪਵਿੱਤਰਤਾ ਨਾਲ ਆਈਏ, ਇੰਨੇ ਭਰੋਸੇ ਨਾਲ ਆਈਏ, ਕਿਉਂਕਿ ਗੁਰਦੁਆਰੇ ਸਾਡੀ ਜਿੰਦ ਜਾਨ ਆ, ਸਾਡੀ ਕੌਮ ਦੀ ਆਣ ਬਾਣ ਤੇ ਸ਼ਾਨ ਆ। ਗੁਰੂ ਦਾ ਸਤਿਕਾਰ ਕਰੋ, ਗੁਰੂ ਦੇ ਸਤਿਕਾਰ ਵਾਸਤੇ ਮਾਇਆ ਵੀ ਲਿਆਓ, ਜਿੰਨੀ ਵੀ ਬਣਦੀ ਆ ਥੋੜੀ ਬਹੁਤੀ। ਲੰਗਰ ਲਾਓ, ਲੋੜਵੰਦਾਂ ਦੀ ਮਦਦ ਕਰੋ। ਗੁਰਦੁਆਰਿਆਂ 'ਚ ਜਦੋਂ ਸਮਾਜ ਜਿੱਦਾਂ ਛੁੱਟੀਆਂ ਪੈ ਜਾਣੀਆਂ ਵਾ ਤੇ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਕੋਈ ਪ੍ਰੋਗਰਾਮ ਰੱਖੇ ਵੀ ਨਿਆਣਿਆਂ ਨੂੰ ਗੱਤਕਾ ਸਿਖਾਉਣਾ ਵਾ। ਤੁਹਾਡੇ ਇਲਾਕੇ ਵਿੱਚ ਗੰਗਾ ਵਗੰਡੀ ਭਾਈ ਹਰਪ੍ਰੀਤ ਸਿੰਘ ਵਰਗੇ ਪ੍ਰਚਾਰਕ ਹੈਗੇ ਆ, ਉਹ ਗੱਲ ਫੇਰ ਉੱਥੇ ਆ ਜਾਣੀ ਆ ਵੀ ਅੰਮ੍ਰਿਤ ਸੰਚਾਰ ਲਈ ਬੰਦੇ ਇਹਨਾਂ ਨੇ ਤਿਆਰ ਕਰਦੇ ਰਹਿਣੇ ਆ ਤੇ ਫੋਟੋਆਂ ਖਿਚਾਉਣ ਵਾਲਾ ਮਹਿਕਮਾ ਹੋਰ ਹੀ ਹੁੰਦਾ ਸਾਡੇ ਵਰਗਾ। ਉਹ ਅਖੀਰਲੇ ਦਿਨ ਆਉਂਦੇ ਬੜਾ ਵੱਡਾ ਅੰਮ੍ਰਿਤ ਸੰਚਾਰ ਕਰਾਇਆ। ਇਹਨਾਂ ਬੰਦਿਆਂ ਨੂੰ ਕੌਣ ਪੁੱਛਦਾ? ਇਹ ਬੰਦੇ ਸਾਡੀ ਕੌਮ ਦੀ ਧਿਰ ਆ, ਨੌਜਵਾਨ ਆ। ਸੇਵਾਵਾਂ ਦਿਓ ਇਹਨਾਂ ਨੂੰ ਆਪੋ ਆਪਣੇ ਇਲਾਕਿਆਂ 'ਚ। ਇਹ ਨਹੀਂ ਵੀ ਇਹ ਆ ਕੇ ਇੱਥੇ ਬੈਠੇ ਹੋਣ ਤੇ ਮਾਵਾਂ ਨਿਆਣੇ ਤਿਆਰ ਕਰਕੇ ਨਾ ਮੁੜ ਕੇ ਗੁਰਦੁਆਰੇ 'ਚ ਭੇਜਣ। ਨਹੀਂ ਭੇਜਦੀਆਂ ਤੁਸੀਂ, ਮੈਨੂੰ ਪਤਾ ਹੈ। ਘੱਟ ਘਰ ਹੈ ਜਿਹਨਾਂ ਦੇ ਨਿਆਣੇ ਮੁੜ ਕੇ ਗੁਰਦੁਆਰੇ ਕੋਈ ਸਿੱਖਣ ਆਉਂਦੇ ਆ। ਅਸੀਂ ਆਨੇ ਨਿਆਣਾ ਹੁਣੇ ਬਾਬਾ ਜਿਹਾ ਥੋੜਾ ਬਣਾ ਦੇਣਾ, ਚਿੱਟਾ ਪੀਂਦਾ ਫਿਰ ਉਹ ਗਲੀਆਂ ਦੇ ਵਿੱਚ ਤੇ ਉਹ ਚੰਗਾ ਲੱਗਦਾ ਸਾਨੂੰ। ਥੋੜੀ ਬਹੁਤੀ ਬਾਣੀ ਕੋਲ ਸਾਰੇ ਰਾਗੀ ਢਾਡੀ ਨਹੀਂ ਬਣ ਜਾਣੇ, ਸਾਰੇ ਕਥਾਵਾਚਕ ਪ੍ਰਚਾਰਕ ਨਹੀਂ ਬਣ ਜਾਣੇ। ਇਹਦੇ ਘਾਟੀ ਬਹੁਤ ਔਖੀ ਆ। ਇਹ ਖਾਲਾ ਜੀ ਦਾ ਵਾੜਾ ਨਹੀਂ ਆ ਕੋਈ ਕਥਾਵਾਚਕ ਬਣ ਜੇ, ਕੋਈ ਗ੍ਰੰਥੀ ਬਣ ਜੇ। ਕਿੰਨੇ ਕੁ ਪਿੰਡ ਦੇ ਧਨਾਢ ਬੰਦਿਆਂ ਨੇ ਆਪਣੇ ਨਿਆਣੇ ਰਾਗੀ ਢਾਡੀ ਦੇ ਕਥਾਵਾਚਕ ਬਣਾਏ ਆ? ਕੋਈ ਨਹੀਂ ਬਣਾਉਂਦਾ, ਕਿਉਂਕਿ ਕੰਮ ਬੜਾ ਔਖਾ, ਮਿਹਨਤ ਮੰਗਦਾ ਵਾ। ਗੁਰੂ ਦੀ ਕਿਰਪਾ ਤੋਂ ਬਿਨਾਂ ਅੱਗੇ ਲੰਘਿਆ ਨਹੀਂ ਜਾਂਦਾ। ਹਾਂ, ਪਰ ਤੁਹਾਡੇ ਨਿਆਣਿਆਂ ਕੋਲ ਬਾਣੀ ਬਾਣਾ ਹੋਊਗਾ, ਦੁਨੀਆ ਤੇ ਕਿਤੇ ਵੀ ਜਾਣਗੇ ਤੇ ਗੁਰੂ ਦੇ ਨਾਂ ਦੇ ਉੱਤੇ ਸੁੱਖ ਲੈਣਗੇ। ਗੁਰੂ ਕਿਰਪਾ ਕਰੂਗਾ। ਸਮੇਂ ਦੀ ਸਮਾਪਤੀ ਆ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸੱਜੋ। ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਨੌਜਵਾਨ ਵੀਰਾਂ ਦਾ ਮਗਰ ਵੀਰ ਬੈਠੇ ਆ। ਬਹੁਤ ਖੁਸ਼ੀ ਹੁੰਦੀ ਜਦੋਂ ਦੀਵਾਨਾਂ 'ਚ ਇੱਦਾਂ ਨੌਜਵਾਨ ਵੀਰ ਆ ਕੇ ਪੈਂਦੇ ਆ, ਭਾਵੇਂ ਤੁਸੀਂ ਸਰਾਂ ਦੇ ਰਮਾਲ ਬੰਨੇ ਆ, ਪਰ ਮੇਰਾ ਮਨ ਬਹੁਤ ਖੁਸ਼ ਹੈ। ਕਿਉਂਕਿ ਇਹ ਸਮਾਗਮ ਨੌਜਵਾਨਾਂ ਵਾਸਤੇ ਸੀ, ਚਿੱਟੀਆਂ ਦਾੜੀਆਂ ਵਾਲਿਆਂ ਵਾਸਤੇ ਥੋੜ੍ਹਾ ਗਿਆ। ਇਹਨਾਂ ਦੇ ਸੁਣਦੇ ਜਿੰਨੇ ਸੁਣਦੇ ਸੀ, ਇਹਨਾਂ ਦੇ ਪਤਾ ਰਾਖੀ